जस टीवी देख रहे हो तुसीं, मैं केपी सिंह तुहाडा स्वागत करदा। आम आदमी पार्टी दे लई दिल्ली विचों भी चंगी खबर नहीं आ रही ते पंजाब विचों चंगी खबर नहीं आ रही। आम आदमी पार्टी दे दिल्ली तो कैप्टन ने अरविंद केजरीवाल, वो पूरी पार्टी दे कप्तान ने ते पंजाब विच कप्तान ने भगवंत मान, दोनों कप्तानां लई चंगी खबर नहीं। दो दो MLA उन्होंने छड़ चुके हैं ते तीजे कप्तान ने कैप्टन अमरिंदर सिंह ते दो MLA आ जिहड़े वो इस कप्तान दे कोल चले जा चुके हैगे। असीं कुछ सवाल पुछांगे आप लई, किहड़ा कैप्टन खतरनाक? आप ते अलविदा, अज बहस क्यों कर रहे हैं तुहानू ये दस दिए, पॉइंट टू पॉइंट टू द पॉइंट विच पंजाब चो खात्मे वल वधी आपने तपाई पंजाब तो दिल्ली तक की सियासत। दस दिन विच पंजाब आप ते दो विधायकों ने झाड़ू छड़ दिता, कांग्रेस का हाथ फड़ लिया। विधायक नाजर सिंह मानशाह तो बाद अमरजीत सिंह संधुआ ने अलविदा किया। रोपड़ च आप कारकुना ने अमरजीत सिंह संधुआ विरुद्ध मुचारा कर दिता ते पंजाब आप प्रधान भगवंत मान ने कैप्टन ते खरीदो फरोखत करन दे इल्जाम लगा दिते। कैप्टन ने इल्जामां नूं खारिज किया, मान चाहे तो उस वेले भी दरवाजे खुल्लिया। कैप्टन अमरिंदर सिंह ने भी कह दिता कि डेमोक्रेसी है, कोई भी आ सकदा, असीं किसे नूं रोक नहीं सकते। दिल्ली च भी आप दे दो विधायकों ने भाजपा का पल्ला फड़िया। विधायक अनिल बाजपाई तो बाद कर्नल दविंदर सहरावत ने आम आदमी पार्टी छड़ दी, हालांकि पहले ही रुसे हुए सीगे ते हुण छड़ दिती है, परमानेंट काम हो गया। तो कुछ विधायकों के चर्चे चल रहे हैं कि उन्होंने आम आदमी पार्टी छड़ देनी है तो कांग्रेस ज्वाइन कर लेनी है, तो उनके विच आम आदमी पार्टी के पंजाब प्रधान भगवंत मान की प्रतिक्रिया आती है, पहले सुन लिए। बड़ी चर्चा जारी कि अमर अरोड़ा आम आदमी पार्टी छोड़ के कांग्रेस पार्टी ज्वाइन कर रहा है, कितनी सच्चाई है इस गल दी? टोटल नॉनसेंस, बेसलैस, आधारहीन, सिर्फ और सिर्फ आम आदमी पार्टी को नुकसान पहुँचाने के लिए कांग्रेस के जो लोग ने यह अफवाह फैला रहे हैं। आम आदमी पार्टी को समर्पित सी, हाँ और रहेंगे, क्योंकि पंजाब में जो कोई बचा सकता सिर्फ और सिर्फ आम आदमी पार्टी ही बचा सकती है। अकाली दल, भाजपा ते कांग्रेस ने 7 सालों में पंजाब को लुट के खा लिया सिर्फ और सिर्फ क्योंकि आम आदमी पार्टी के खिलाफ या अरविंद केजरीवाल के खिलाफ या अमन अरोड़ा के खिलाफ इन पार्टियां के लीडरों को होर कुछ बोलने है नहीं। तो तुसी पार्टी को तोड़न दे आम आदमी पार्टी दे, फिर तुसी 13 MP लड़ क्यों रहे हो? तुसी आम आदमी पार्टी को जिता लो तो मुड़ के खरीद लियो, फिर बाद उधरों मोदी कही जाता कहना मैं खरीद लूंगा इन्हें, मतलब तुसी लोग डेमोक्रेसी का मजाक बनाओगे? पैसा कितों आ रहा फिर थोड़े को? बहुत दुख की गल है, आई वुड से शेम ऑन यू सर। तुसी नाजर मानशाही शामिल कर लिया, तुसी अमरजीत संधोई शामिल कर लिया, तुसी ऐ करो फिर मेरा मुल पा के दिखाओ जे हिम्मत है। कैप्टन साहब, कीमत उस माल की लगती है जिहड़ा मंडी च होवे, जिहड़ा मंडी च नहीं है उहदी की कीमत लगती है? फट सकते हैं कांग्रेस का हाथ, फट सकते हैं जी वो बेअदबी के जोड़े दोषी आ, असल दोषी उन्होंने फट के सज़ा दे दें, घर घर नौकरी दे दें। पंजाब के जोड़े नशे के सौदागर है उन्होंने फट के अंदर दे दें, घर घर नौकरी दे दें। जी माइनिंग करते फट के अंदर देन, हो सकता असं सोच लीए, नहीं तो असं आम आदमी पार्टी सिर्फ राजनीति बदलने वास्ते ही आई है। जे इन्होंने यही लुटमार करनी तो असं आम आदमी पार्टी के बिच ही खड़े। सवाल एक पुछा, सवाल पुछा इस बहस के लोग सभा चुनाव दौरान आप तो हो रहे तबादले की इशारा कर रहे हैं, लोग सभा चुनाव दौरान आप तो हो रहे तबादले की इशारा कर रहे हैं, बदलियां चल रही है। पैनल साढ़ा मौजूद है, उन्होंने तारफ करा रहा तलोचन सिंह सीनियर पत्रकार ने। तलोचन सिंह जी, अक्सर तुम रोजाना ही आम आदमी पार्टी बारे खबर पढ़ते हो, तलोचन सिंह जी तो बहुत स्वागत है। इकबाल सिंह आम आदमी पार्टी बुला रहे हैं, इकबाल सिंह थोड़ी डिबेट औखी हो सकती है, क्योंकि इकबाल सिंह इस डिबेट में शामिल हुए हैं, यह भी अपने आप एक चंगी गल हैगी है, क्योंकि सवालों का सामना करना चाहिए। रिंपल मेटा कांग्रेस से बुला रहे हैं, मेटा साहब थोड़ा बहुत स्वागत है। अमरजीत सिंह धारनी श्रोमणी अकाली दल बुला रहे हैं, धारनी साहब थोड़ा बहुत स्वागत है। प्रोफेसर मनजीत सिंह पोलीटिकल एनलिस्ट के तौर पर साडा मौजूद रहेंगे, प्रोफेसर मनजीत सिंह थोड़ा बहुत स्वागत है। सब तो पहला सवाल वैसे इकबाल सिंह तो बनता है, रिंपल मेटा पर तुम्हें पूछूंगा। रिंपल मेटा साहब, जो चोन जाबता लग्या होंगे ना, चोणा होंगे उदो तबादले नहीं होंगे, कि तबादले करते पे? तबादले की गल जी की है, उस मैं ये गल कहनी चाहना कि जिन्हें भी राजनीतिक आगू होंगे, राजनीतिक आगू एक समा हों वाला जो उन्होंने ये लगता कि उन्होंने अपना जो राजनीतिक भविख है वो वेखना तय करना, और वह जो भविख डेमोक्रेसी का मजाक उड़ा रहे हो रिंपल मिट्टा, तुहाडे ते इल्जाम है? डेमोक्रेसी का असं कोई मजाक नहीं उड़ा रहे, जेडे भी कोई विधायक आ रहे हैं और साडे दरवाजे खुले ने, और जड़ा जिहड़ा लॉ है और जिस लॉ दे विच जिहड़ी जिहड़ी प्रोविजन है उस प्रोविजन दे तहत आ रहे ने, इस करके डेमोक्रेसी दा मजाक किस तरीके हो गया? इकबाल सिंह डेमोक्रेसी दा मजाक उड़ा रहे हो तुसीं, ओह कह रहे हो? बिल्कुल जी, हुण देखो जी, एंटी डिफेक्शन लॉ किस लई आया सीगा? इन्हां कम्मां वास्ते आया सीगा, मतलब
ਇਹਨਾਂ ਪਾਰਟੀਆਂ ਨੇ ਇੰਨਾ ਗੰਦ ਘੋੜਤਾ ਸੀਗਾ ਸਿਆਸਤ 'ਚ ਤਾਂ ਐਂਟੀ ਡਿਫੈਕਸ਼ਨ ਲਿਆਉਣਾ ਪਿਆ ਅਤੇ ਅੱਜ ਮਤਲਬ 78 ਸੀਟਾਂ ਹੋ ਕੇ ਕਾਂਗਰਸ ਕੋਲ ਇਹਨਾਂ ਨੂੰ ਆਪਣੇ ਕੰਮ 'ਤੇ ਵਿਸ਼ਵਾਸ ਨਹੀਂ ਹੈ ਵਿਰੋਧੀਆਂ ਨੂੰ ਖਤਮ ਕਰਨ ਵਾਸਤੇ ਮਤਲਬ ਉਹ ਕਾਨੂੰਨ ਨੂੰ ਵੀ ਇਹ ਛਿੱਕੇ 'ਤੇ ਟੰਗੀ ਜਾਂਦੇ ਸਾਂਭ ਨਹੀਂ ਸਕੇ ਆਪਦੇ ਬੰਦਿਆਂ ਨੂੰ ਨਹੀਂ ਦੇਖੋ ਸਾਂਭਣ ਦੀ ਤਾਂ ਗੱਲ ਇਹ ਹੈ ਕਿ ਵੀ ਜਦੋਂ ਤੁਸੀਂ ਨਾ ਕਿਸੇ ਨੂੰ ਲਾਲਚ ਇੰਨਾ ਦੇ ਦੋਗੇ ਤੁਸੀਂ ਕਿਤੇ ਉਮੀਦ ਕਰਦੇ ਕੌਣ ਬੰਦਾ ਸਬੂਤ ਹੈਗਾ ਲਾਲਚ ਦਾ ਬਿਲਕੁਲ ਬਿਨਾਂ ਲਾਲਚ ਤੋਂ ਕਿਉਂ ਜਾਊਗਾ ਇਕਬਾਲ ਸਿੰਘ ਇਹ ਕਿੱਥੇ ਲਿਖਿਆ ਹੋਇਆ ਕਿ ਤੁਹਾਡੀ ਪਾਰਟੀ 'ਚ ਬੰਦਾ ਰਹੇ ਤਾਂ ਉਹ ਵਧੀਆ ਹੈਗਾ ਦੂਜੀ ਪਾਰਟੀ ਚੱਲ ਜਾਵੇ ਤਾਂ ਉਹ ਵਿਕ ਗਿਆ ਕਿੱਥੇ ਲਿਖਿਆ ਹੋਇਆ ਨਹੀਂ ਇਸ ਚੀਜ਼ ਨੂੰ ਤਾਂ ਅਸੀਂ ਜਸਟੀਫਾਈ ਕਿਵੇਂ ਕਰੋਗੇ ਫਿਰ ਤੁਸੀਂ ਨਹੀਂ ਤੁਸੀਂ ਜਸਟੀਫਾਈ ਕਰ ਰਹੇ ਹੋ ਨਾ ਤੁਸੀਂ ਜਸਟੀਫਾਈ ਕਰ ਇਲਜ਼ਾਮ ਹੀ ਲਾਉਣਾ ਜੇ ਤੁਸੀਂ ਕਹਿ ਰਹੇ ਹੋ ਕਿ ਵਿਕੇ ਹੋਏ ਆ ਕਿੰਨਿਆਂ 'ਚ ਵਿਕੇ ਨਹੀਂ ਤੁਸੀਂ ਕੱਲ ਇਲਜ਼ਾਮ ਹੀ ਲਾਉਣਾ ਕਿਉਂ ਇਹਨਾਂ ਨੇ ਐਂਟੀ ਡਿਫੈਕਸ਼ਨ ਦਾ ਇਹਨਾਂ ਨੂੰ ਪਤਾ ਨਹੀਂ ਐਂਟੀ ਡਿਫੈਕਸ਼ਨ ਨਹੀਂ ਉਹ ਠੀਕ ਹੈ ਇਕਬਾਲ ਸਿੰਘ ਅਸੀਂ ਇਲਜ਼ਾਮ ਲਾ ਕੇ ਸਾਡੀ ਆਦਤ ਬਣ ਚੁੱਕੀ ਆ ਕਾਨੂੰਨ ਲੋਕਾਂ ਵਾਸਤੇ ਲਾਗੂ ਕਰਾਉਣ ਦੀ ਜ਼ਿੰਮੇਵਾਰੀ ਹੁੰਦੀ ਸਰਕਾਰ ਦੀ ਤੇ ਕਾਨੂੰਨ ਤੋੜਨ ਦੀ ਸਰਕਾਰ ਦੀ ਠੇਕੇਦਾਰੀ ਹੁੰਦੀ ਹੈ ਗੱਲ ਤਾਂ ਇਹਨਾਂ ਨੂੰ ਵੀ ਸੋਚਣਾ ਚਾਹੀਦਾ ਨਾ ਵੀ ਖਰੀਦ ਤੇ ਕਿਉਂ ਰਹੇ ਬੰਦਿਆਂ ਨੂੰ ਸਾਬਤ ਕਰੋ ਨਾ ਕਿਵੇਂ ਕਾਨੂੰਨ ਟੁੱਟਿਆ ਇਸ 'ਚ ਸਾਬਤ ਕਰੋ ਦੇਖੋ ਜੀ ਐਂਟੀ ਡਿਫੈਕਸ਼ਨ ਲਾਓ ਦੀ ਕਿੱਥੇ ਉਲੰਘਣਾ ਹੋਈ ਹੈ ਸਾਬਤ ਕਰੋ ਦੀ ਰਸੀਦ ਕਿਤੇ ਨਹੀਂ ਮਿਲਦੀ ਮਿੱਡਾ ਸਾਹਿਬ ਤੁਸੀਂ ਕਿਹੜੀਆਂ ਗੱਲਾਂ ਕਰਦੇ ਹੋਗੇ ਤੇ ਫਿਰ ਦੱਸੋ ਅੱਜ ਤੱਕ ਕਿਸੇ ਰਿਸ਼ਵਤ ਦੀ ਕਿਤੇ ਰਸੀਦ ਮਿਲਦੀ ਹੈ ਸਬੂਤਾਂ ਤੋਂ ਬਿਨਾਂ ਇਲਜ਼ਾਮ ਹੀ ਨਹੀਂ ਲਾਉਣੇ ਚਾਹੀਦੇ ਨਹੀਂ ਲਾਵਾਂਗੇ ਫਿਰ ਜਿਹੜਾ ਬੰਦਾ ਆਪਣੀ ਤਨਖਾਹ ਛੱਡ ਰਿਹਾ ਆਪਣਾ ਪੈਨਸ਼ਨ ਛੱਡ ਰਿਹਾ ਕਿਉਂ ਛੱਡ ਰਿਹਾ ਇਹ ਲੋਕਾਂ ਨੂੰ ਅੰਨੇ ਤੁਸੀਂ ਲੋਕਾਂ ਨੂੰ ਸਮਝਦੇ ਹੈ ਇਸ ਗੱਲ ਇਹ ਨਾ ਤੁਸੀਂ ਗੱਲਾਂ ਕਰੋ ਸਭ ਲੋਕ ਸਮਝਦੇ ਲਾਲਚ ਜਾਊਗਾ ਜਦੋਂ ਵੀ ਜਾਊਗਾ ਪ੍ਰਸਮਜੀਤ ਸਿੰਘ ਇਹ ਕਹਿੰਦੇ ਰਿਸ਼ਵਤ ਦੀ ਕੋਈ ਰਸੀਦ ਨਹੀਂ ਹੁੰਦੀ ਗੱਲ ਤਾਂ ਬੜੀ ਵੱਡੀ ਕਹਤੀ ਉਹਨਾਂ ਨੇ ਦੇਖੋ ਇਹ ਤਾਂ ਕਿਆਸ ਰਾਈਆਂ ਹੈਗੀਆਂ ਇਸ ਗੱਲ ਦਾ ਜਦੋਂ ਪਹਿਲੀ ਵਾਰੀ ਮਨਸਾਹੀਆ ਜੀ ਗਏ ਤਾਂ ਉਦੋਂ ਵੀ ਹੋਇਆ ਕਿ ਜੀ 10 ਕਰੋੜ ਲੈ ਕੇ ਉਹ ਐਂ ਹੋ ਗਿਆ ਇੱਧਰ ਕਾਂਗਰਸ ਵਾਲੇ ਕਹਿੰਦੇ ਆ ਕਿ ਸਾਨੂੰ ਤਾਂ ਕੋਈ ਕਿਸੇ ਪੈਸੇ ਦੀ ਦੇਣ ਦੀ ਕਿਸੇ ਨੂੰ ਲੋੜ ਨਹੀਂ ਸਾਡੇ ਕੋਲ ਤਾਂ ਆਪਣੇ 78 MLA ਥੋੜ੍ਹੇ ਆ ਸਾਨੂੰ ਹੋਰ ਕਿਹੜੀ ਅਸੀਂ ਭੀੜ ਕਰਨੀ ਆ ਉਹ ਤਾਂ ਅਸੀਂ ਦੇਈਏ ਜੇ ਸਾਨੂੰ ਕੋਈ ਲੋੜ ਹੋਵੇ ਤਾਂ ਸਾਡੀ ਐਨ ਸਰਕਾਰ ਗਿਰਨ ਵਾਲੀ ਹੋਵੇ ਫਿਰ ਅਸੀਂ ਪੈਸੇ ਵੀ ਦੇਵਾਂਗੇ ਉਹ ਵੀ ਇੱਕ ਤਰਕ ਜਿਹੜਾ ਸਮਝ ਆਉਂਦਾ ਮੇਰਾ ਖਿਆਲ ਹੈ ਕਿ ਕੋਈ ਇਹੋ ਜਿਹੀਆਂ ਕਿਤੇ ਤਾਂ ਨਹੀਂ ਪੁੱਲ ਕਾਂਗਰਸ ਦਾ ਧੱਕਾ ਕੋਈ ਹੋਰ ਲਾ ਰਿਹਾ ਹਾਂਜੀ ਕਿਤੇ ਤਾਂ ਨਹੀਂ ਪੁੱਲ ਕਾਂਗਰਸ ਦਾ ਧੱਕਾ ਕੋਈ ਹੋਰ ਲਾ ਰਿਹਾ ਹੈ ਲੱਗ ਰਿਹਾ ਉਹ ਤਾਂ ਸਾਰੇ ਸਾਹਮਣੇ ਆ ਹੀ ਜਾਣਾ ਆ ਉਹ ਤਾਂ ਥੋੜ੍ਹੇ ਮਹੀਨਿਆਂ ਦੀ ਖੇਲ ਆ ਮਤਲਬ ਕੋਈ ਬਹੁਤ ਜਾਂ ਹਫ਼ਤਿਆਂ ਦੀ ਕਹਿ ਲਓ ਰਾਦਰ ਤੁਸੀਂ ਇਹ ਨਹੀਂ ਕਿ 2-4 ਮਹੀਨਿਆਂ ਦੀ ਵੀ ਆ 23 ਮਈ ਲੰਘ ਲੈਣ ਦਿਓ ਉਦੋਂ ਬਾਅਦ ਫਿਰ ਤੇਜ਼ੀ ਨਾਲ ਸਾਰਾ ਕੁਝ ਹੋਣਾ ਅਤੇ ਲੀਡਰ ਆਫ ਆਪੋਜੀਸ਼ਨ ਦੇਖਿਓ ਤੁਸੀਂ ਹੁਣ ਕਿਹੜਾ ਹੁੰਦਾ ਕਿਹੜਾ ਨਹੀਂ ਹੁੰਦਾ ਇਹਨਾਂ ਨੂੰ ਬੇਸਿਕਲੀ ਇਹ ਖੇਲ ਜਿਹੜੀ ਪਰਦੇ ਪਿੱਛੇ ਚੱਲ ਰਹੀ ਆ ਵੀ ਇੱਥੇ ਕਿ ਜੇ ਲਿਆ ਕੇ ਖੜਾ ਕਰਤਾ ਜਾਵੇ ਇੱਕ ਤਾਂ ਮੁੜ ਕੇ ਇਹਨਾਂ ਵੱਲ ਲੋਕ ਦੇਖਣ ਨਾ ਇਹੋ ਜਿਹਾ ਇਹਨਾਂ ਦਾ ਅਕਸ਼ ਬਣ ਜਾਏ ਅਤੇ ਦੂਜਾ ਜਿਹੜੀ ਸੱਤਾ ਲੀਡਰ ਆਫ ਆਪੋਜੀਸ਼ਨ ਜਿਹੜੀ ਮੁੱਖ ਪਾਰਟੀ ਆ ਉਹ ਕਾਲੀਆਂ ਦੇ ਹੱਥ ਚਲੇ ਜੇ ਇਸ ਕਿਸਮ ਦਾ ਬਿਲਕੁਲ ਤਿਆਰੀ ਲੱਗ ਰਹੀ ਚਲੋ ਜੀ ਇੱਕ ਪੰਜਾਬ ਸੁਪਨਾ ਦੇਖ ਰਿਹਾ ਸੀਗਾ ਇੱਕ ਰਵਾਇਤੀ ਸਿਆਸਤ ਤੋਂ ਦੂਰ ਹੋ ਕੇ ਇੱਕ ਨਵੀਂ ਤਰ੍ਹਾਂ ਦੀ ਰਾਜਨੀਤੀ ਆਊਗੀ ਨਵੀਂ ਤਰ੍ਹਾਂ ਦੀ ਪਿਰਤ ਪਊਗੀ ਪਰ ਉਹ ਪਿਰਤ ਪੁਰਾਣੀ ਵਾਪਸ ਆ ਰਹੀ ਹੈ ਜਿਹੜੀ ਨਵੀਂ ਸਿਆਸਤ ਕੋਈ ਵੀ ਆਉਂਦੀ ਹੈ ਮੈਂ ਪੀਪਲਸ ਪਾਰਟੀ ਆਫ ਪੰਜਾਬ ਦੀ ਵੀ ਗੱਲ ਕਰੂੰਗਾ ਮੈਂ ਬਸਪਾ ਦੀ ਵੀ ਗੱਲ ਕਰੂੰਗਾ ਬਸਪਾ ਨੇ ਵੀ ਇੱਥੇ ਪੈਰ ਜਮਾਏ ਸੀ ਹਾਲਾਂਕਿ ਬਸਪਾ ਦਾ ਓਰੀਜਨ ਹੀ ਇੱਥੋਂ ਹੋਇਆ ਸਵਾਲ ਹੈਗਾ ਤਲੋ ਸਿੰਘ ਜੀ ਨਵੀਂ ਪਾਰਟੀ ਕੋਈ ਵੀ ਨਹੀਂ ਟਿਕਦੀ ਚਾਹੇ ਸ਼੍ਰੋਮਣੀ ਅਕਾਲੀ ਦਲ ਤੋਂ ਵੰਡ ਕੇ ਵੱਖ ਹੋ ਕੇ ਪਾਰਟੀਆਂ ਬਣੀਆਂ ਹੋਣ ਚਾਹੇ ਕੋਈ ਪਾਰਟੀ ਬਣੀ ਹੋਵੇ ਉਹਦੇ ਪੈਰ ਕਿਉਂ ਨਹੀਂ ਲੱਗਣ ਦੇ ਇਹ ਸਿਆਸਤ ਦਾ ਦੇਖੋ ਪਹਿਲੀ ਗੱਲ ਤਾਂ ਇਹ ਵੀ ਨਾਜਰ ਸਿੰਘ ਮਨਸਾਹੀਆ ਅਤੇ ਅਮਰਜੀਤ ਸੰਦੋਏ ਦਾ ਕਾਂਗਰਸ ਵਿੱਚ ਜਾਣਾ ਮੈਂ ਕਹਿੰਦਾ ਵੀ ਇਹ ਕੋਈ ਇਹਨਾਂ ਦੋਵਾਂ ਨਾਲ ਜੁੜਿਆ ਮੁੱਦਾ ਨਹੀਂ ਗਾ ਸਾਰੇ ਪੰਜਾਬ ਦੇ ਲੋਕਾਂ ਨਾਲ ਜੁੜਿਆ ਮੁੱਦਾ ਹੈ ਪੰਜਾਬ ਦੇ ਲੋਕਾਂ ਨੇ ਮਾਨਸਾ ਦੇ ਲੋਕਾਂ ਨੇ ਔਰ ਰੋਪੜ ਦੇ ਲੋਕਾਂ ਨੇ ਮਨਸਾਹੀਆ ਅਤੇ ਸੰਦੋਏ ਨੂੰ ਸਿਰਫ ਵੋਟ ਨਹੀਂ ਸੀ ਪਾਈ ਉਹਨਾਂ ਨੇ ਆਪਣੀਆਂ ਭਾਵਨਾਵਾਂ ਉਹਦੇ 'ਤੇ ਕੁਰਬਾਨ ਕਰ ਦਿੱਤੀਆਂ ਸੀ ਨੋਟ ਉਹਦੇ 'ਤੇ ਕੁਰਬਾਨ ਕਰ ਦਿੱਤੇ ਸੀ ਔਰ ਜਿਹੜੀ ਵਿਚਾਰਧਾਰਾ ਸੀ ਮਾਨਸਾਹੀਆ ਅਤੇ ਸੰਦੋਆ ਜਦੋਂ ਵੋਟਾਂ ਮੰਗਦੇ ਸੀ ਅਤੇ ਆਪਣੀ ਵਿਚਾਰਧਾਰਾ ਦੱਸਦੇ ਸੀ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਕਰ ਦੇਣਾ ਡਰੱਗ ਮੁਕਤ ਕਰ ਦੇਣਾ ਰਵਾਇਤੀ ਪਾਰਟੀਆਂ ਨੇ ਜਿਹਨਾਂ ਪੰਜਾਬ ਨੂੰ ਲੁੱਟ ਲਿਆ ਉਹਦੇ ਤੋਂ ਮੁਕਤ ਕਰ ਦੇਣਾ ਜਾਂ ਹੋਰ ਜਿਹੜੀਆਂ ਗੱਲਾਂ ਸੀ ਉਸ ਵਿਚਾਰਧਾਰਾ ਨੂੰ ਵੋਟ ਪਾਈ ਸੀ ਸੋ ਮੈਂ ਸਮਝਦਾ ਵੀ ਪੰਜਾਬ ਦੇ ਲੋਕਾਂ ਦੀ ਇਹ ਦੋ ਬੰਦਿਆਂ ਦੇ ਕਾਂਗਰਸ 'ਚ ਜਾਣ ਨਾਲ ਬਹੁਤ ਵੱਡੀ ਠੇਸ ਲੱਗੀ ਹੈ ਦੂਸਰੀ ਗੱਲ ਤੁਸੀਂ ਕਹਿੰਦੇ ਜੇ ਵੀ ਮੁੱਲ ਕਿੰਨਾ ਪਿਆ ਮੈਂ ਤਾਂ ਕਹਿੰਦਾ ਵੀ ਜੇ ਕਿਸੇ ਨੇ ਆਪਣੀ ਜ਼ਮੀਰ ਹੀ ਵੇਚ ਦਿੱਤੀ ਤਾਂ ਉਹਦਾ ਤਾਂ ਮੁੱਲ ਹੀ ਕੋਈ ਨਹੀਂ ਗਾ ਜਦੋਂ KP ਜੀ ਆਪਾਂ ਜ਼ਮੀਰ ਹੀ ਵੇਚ ਦਈਏ ਤਾਂ ਫਿਰ ਮੁੱਲ ਹੀ ਕੋਈ ਨਹੀਂ ਗਾ ਇਹਦੇ 'ਚ ਕੋਈ ਸ਼ੱਕ ਨਹੀਂ ਇਹਨਾਂ ਦੋਨਾਂ MLA ਨੇ ਆਪਣੀ ਜ਼ਮੀਰ ਵੇਚ ਕੇ ਉਸ ਪਾਰਟੀ 'ਚ ਸ਼ਾਮਿਲ ਹੋਏ ਨੇ ਜਿਸ ਪਾਰਟੀ ਨੂੰ ਪੰਜਾਬ ਤੋਂ ਮੁਕਤ ਪੰਜਾਬ ਤੋਂ ਬਾਹਰ ਕੱਢਣ ਲਈ ਉਹਨਾਂ ਨੇ ਵੋਟਾਂ ਲਈਆਂ ਸੀ ਹੁਣ ਗੱਲ ਆ ਗਈ ਵੀ ਕਾਂਗਰਸ ਨੇ ਪੈਸੇ ਦਿੱਤੇ ਕਿ ਨਹੀਂ ਦਿੱਤੇ ਦੇਖੋ ਇਹ ਤਾਂ ਕਹਿਣ ਦੀਆਂ ਗੱਲਾਂ ਨੇ ਪਰ ਇੱਕ ਸੱਚਾਈ ਹੈ ਕਾਂਗਰਸ ਨੂੰ ਲੋੜ ਸੀ ਕਾਂਗਰਸ ਦਾ ਸਵਾਰਥ ਸੀ ਮਨੀਸ਼ ਤਿਵਾੜੀ ਤਰਲੇ ਮਾਰਦੇ ਹੋਣਗੇ
भी जे अमरजीत संदोवा आ जाए साड़ी पार्टी च तो मैं जित सकदा भावें आ जिहड़ा अज रोपड़ दे लोकां ने संदोए की अर्थी चक के ते शहर च जुलूस कढ़िया हो सकदा तवाड़ी साहब कित पछतावा ना करते हो कित उल्ट ना पै जाए गेम। इस तरह मानसा च बड़ी लोड़ है कांग्रेस को राजा वड़िंग नूं जिताउण लई बादल परिवार नूं हराउण लई उन्होंने उत्थे उह दा खेडिया। पर गल तो यह है के पी जी भी सियासत सिर्फ दा खेडण लई रह गई, सिर्फ दा ही खेडना। तुसीं तीन कैप्टनां दी गल करदे रहे, देखो इहदे च कोई शक नहीं कैप्टन भगवंत मान ते कैप्टन अरविंद केजरीवाल बराबर दे जिम्मेवार ने। यह ठीक है दो बंदे गए ने, इन्हां दी गलती है, पर जदों एक लीडर जिहड़ा है वह इस कमाल का काम करता हो, जदों विचरता हो, जदों बोलता हो और जदों उहदा किरदार दिसदा हो तो मैं समझदा भी उहदे सिपाही थोड़े किते नहीं जाते। जो पार्टी च लवारस पुणा ही आ जाए, लवारस ही आ जाए तो फिर संदोया नाजर तो कल होर भी कोई इसरा पै सकता। चलो एक छोटा ब्रेक लवेंगे, ब्रेक तो वापस आवेंगे। सवाल बहुत सारे है पूछने लाजमी है आप लिए कि कैप्टन खतरनाक है क्या? तलवजीत सिंह खरा ने दो कैप्टन तो दस दिते है, पर इस सब दे विचारे कि यह जड़े आम आदमी पार्टी छड़ रहे जड़े पंजाब चो वोटा लैके जिते सके तो कि वह वोटर धोखा तो नहीं कर रहे? जो धोखा कर रहे हैं तो इन्हों की सज़ा की मुकर्र होनी चाहिए? ब्रेक तो वापस आके ये सवाल पूछना जरूर है। सवाल एको पुछ रहे, सवाल वाडा असं ये पूछ रहे लोग सभा चुनाव दौरान आप तो हो रहे तबादले की इशारा कर रहे? तारनी साहब सवाल का जवाब दियो, आपके हिसाब न जवाब दियो। तारनी साहब ये लोगों का धोखा होया जो दो विधायक छड़ के गए? बिल्कुल होया जी, बिल्कुल होया। तो इस धोखे की निंदा करते हो? असं बिल्कुल निंदा करते हैं। हाँ, डेमोक्रेसी का कतल होया? बिल्कुल होया कतल। किन्ने किया? ये देखो जिहड़ा खरीददार हैगा उन्हें तो खरीदना ही है किते। ताने साहब इस सवाल ते आके तुसी आपदे सामने चलन लग पे, पहला तुसी रैपिड फायर दे जिहड़ा राउंड चलदा सी उस तरीके नाल जवाब देने की कोशिश लगे सी। ताने साहब धोखा किन्ने किया? धोखा इन्हां ने संदोआ साहब ने किया ते मानशाह जी साहब ने किया लोगों के नाल। कैप्टन साहब ने कोई धोखा नहीं किया? नहीं, कैप्टन साहब तो मैं देखो मैं एक गल करा, कैप्टन साहब ने लोगों के नाल धोखा नहीं किया है। कैप्टन साहब ने तो बहुत ही शातर गेम खेडी है, बहुत तरीके नाल गेम खेडी हैगी है। उन्होंने एक तीर दे नाल पता नहीं किन्ने किन्ने निशाने कर दते हैं। किहड़ा निशाना लग्या? एलओपी वाला? नहीं, वह तो वैसे भी साढ़े कोले सी, ਉਹ ਤਾਂ ਬੜੇ ਜਾਣਾ ਸੀ ਉਹਦੇ ਲਈ। ਤੁਸੀਂ ਦੇਖ ਲਓ ਵੀ ਸਾਰੇ ਕੰਫੀਡੈਂਸ ਹੈ ਪਹਿਲਾਂ ਵੀ ਆ ਚੰਗੀ ਗੱਲ ਹੈ, ਸਭ ਤੋਂ ਵਧੀਆ ਗੱਲ ਇਹ ਹੈ। ਤੁਸੀਂ ਦੇਖੋ ਨਾ ਬਣ ਕਿਵੇਂ ਜਾਣਾ ਸੀਗਾ, ਮੈਨੂੰ ਥੋੜਾ ਸਮਝਾ ਦਿਓ ਤੁਸੀਂ ਵੀ ਐਪਲੀਕੇਸ਼ਨ ਸਮਝਾ ਦੇ ਦਿਓ। ਤੁਸੀਂ ਦੇਖੋ ਉਹ ਤੁਹਾਡੀਆਂ ਨਲਾਇਕੀਆਂ ਨੇ ਬਣਾ ਦਿੱਤਾ। ਨਹੀਂ ਇੱਕ ਮਿੰਟ ਮੇਰੇ ਤੋਂ ਸੁਣ ਲਈਏ, ਇਹ ਹੈਗੀ ਆ ਅੰਕੜਿਆਂ ਦੀ ਗੇਮ, ਸਾਰੀ ਦੀ ਸਾਰੀ ਇਹ ਅੰਕੜਿਆਂ ਨਾਲ ਇਹ ਬਣੇ ਹੋਏ ਸੀ। ਜਦੋਂ ਉਹ ਸਭ ਤੋਂ ਪਹਿਲਾਂ 8 ਬੰਦੇ ਉਹਨਾਂ ਦੇ ਵਿੱਚੋਂ ਚਲੇ ਗਏ ਸੀ, ਪਰ ਉਹ ਬੜੀ ਸ਼ਾਤਰ ਗੇਮ ਖੇਡ ਰਹੇ ਸੀ। ਉਹ ਐਵੇਂ ਨਹੀਂ ਹੈਗੇ ਜਿਹੜੀ ਇਹ ਤੁਸੀਂ ਕਹੋ ਵੀ ਇਹ ਬਿਲਕੁਲ ਪਾਗਲ ਹੈਗੇ, ਇਹਨਾਂ ਨੂੰ ਪਾਗਲਾਂ ਨੂੰ ਖਰੀਦ ਲਿਆ ਕਿਸੇ ਨੇ ਜਾਂ ਭੁੱਖਿਆਂ ਨੂੰ ਖਰੀਦ ਲਿਆ। ਦੇਖੋ ਸਰਦਾਰ ਖਹਿਰਾ ਅਲੱਗ ਪਾਰਟੀ ਬਣਾ ਲਈ ਪਰ ਅਸਤੀਫਾ ਕੋਈ ਨਹੀਂ ਦਿੱਤਾ, ਪਾਰਟੀ ਰਜਿਸਟਰਡ ਕਰਾ ਲਈ, ਉਹ ਫਰੀਦਕੋਟ ਦੇ ਇੱਕ ਲੜਕੇ ਦੇ ਨਾਂ 'ਤੇ ਰਜਿਸਟਰ ਕਰਾ ਲਈ, ਆਪ ਉਹਦੇ ਵਿੱਚ ਮੈਂਬਰ ਵੀ ਹੈ ਨਹੀਂ। ਔਰ ਉਹ ਤੋਂ ਬਾਅਦ ਤਾਨੀ ਸਾਹਿਬ ਤੁਸੀਂ ਉਹ ਪਲਾਨਿੰਗ ਨਾ ਸਮਝਾਓ, ਉਹ ਸਾਰਿਆਂ ਨੂੰ ਪਤਾ ਹੈਗਾ। ਦੇਖੋ ਤਾਨੀ ਸਾਹਿਬ ਬੜਾ ਸਿੱਧਾ ਹੈ ਸਵਾਲ ਹੈ। ਇਹ ਤਾਂ ਗੱਲ ਦੇਖੋ ਸਾਰੇ ਦੇ ਸਾਹਮਣੇ ਜੱਗ ਜਾਹਰ ਹੈਗੀ ਆ ਵੀ 8 ਬੰਦੇ ਉਹਨਾਂ ਦੇ ਨਾਲ ਸੀ, ਜੇ 8 ਬੰਦੇ ਨਹੀਂ ਤੁਸੀਂ ਆਪਦੀ ਗੱਲ ਨੂੰ ਜਸਟੀਫਾਈ ਕਰੋ, ਤੁਸੀਂ ਕਿਹਾ ਐਲਓਪੀ ਦਾ ਉਹਦਾ ਸਾਡੇ ਕੋਲ ਹੀ ਆ। ਨਹੀਂ ਸਾਡੇ ਕੋਲ ਨਹੀਂ ਹੈਗਾ, ਮੇਰਾ ਮਤਲਬ ਤਾਂ ਇਹ ਤਾਂ ਅੰਕੜਿਆਂ ਦੀ ਗੇਮ ਹੈਗੀ। ਕਦੋਂ ਤੱਕ ਲੈ ਲਓਗੇ ਇਹ ਅੰਕੜੇ? ਜਦੋਂ ਸਾਡੇ ਅੰਕੜੇ ਪੂਰੇ ਹੋਣਗੇ ਅਸੀਂ ਲੈ ਲਾਂਗੇ, ਜਦੋਂ ਇਹਨਾਂ ਦੇ ਅੰਕੜੇ ਪੂਰੇ ਸੀ ਇਹਨਾਂ ਨੇ ਲੈ ਲਿਆ। ਸਲੋਜ ਸਿੰਘ ਜੀ ਇਸ ਗੇਮ ਨੂੰ ਥੋੜਾ ਸਮਝਾਓ, ਜਿਹੜੀ ਆਹ ਗੇਮ ਹੈ ਹੁਣ ਮੈਨੂੰ ਦੱਸੀ, ਮੈਂ ਤਾਂ ਸਮਝ ਨਹੀਂ ਆ ਰਹੀ ਸੀ। ਮੈਂ ਤਾਂ ਐਵੇਂ 3 ਤਸਵੀਰਾਂ ਲਾ ਕੇ ਪ੍ਰੋਗਰਾਮ ਕਰ ਰਿਹਾ ਸੀਗਾ, ਮੈਂ ਤਾਂ ਤਸਵੀਰ ਇੱਕ ਹੋਰ ਵੀ ਲਾਉਣੀ ਚਾਹੀਦੀ ਸੀ ਮੈਨੂੰ। ਦੇਖੋ ਧਾਰਨੀ ਸਾਹਿਬ ਦੀ ਗੱਲ ਤਾਂ ਹੁਣ ਠੀਕ ਹੀ ਕਹਾਂਗੇ ਨਾ, ਅੰਕੜਿਆਂ ਦੀ ਖੇਡ ਆ, ਪਰ ਅੰਕੜੇ ਜਿਹੜੇ ਢੰਗ ਨਾਲ ਹਾਸਲ ਕੀਤੇ ਜਾ ਰਹੇ ਨਾ ਉਹ ਖੇਡ ਬੜੀ ਮਾੜੀ। ਦੇਖੋ ਕੈਪਟਨ ਅਮਰਿੰਦਰ ਸਿੰਘ ਜੀ 78 ਸਿਪਾਹੀਆਂ ਦੇ ਆਧਾਰਿਤ ਮੁੱਖ ਮੰਤਰੀ ਨੇ ਪੰਜਾਬ ਦੇ, ਔਰ ਇੱਕ ਫੋਟੋ ਵੀ ਇੱਦਾਂ ਦੀ ਆਈ ਵੀ ਵਿਧਾਨ ਸਭਾ ਦੇ ਸਪੀਕਰ ਸਾਹਿਬਾਨ ਵੀ ਇਹ ਇਹਦੇ 'ਚ ਬੜਾ ਵੱਡਾ ਰੋਲ ਅਦਾ ਕੀਤਾ ਸੰਦੋਏ ਨੂੰ ਕਾਂਗਰਸ 'ਚ ਲਿਆਉਣ 'ਚ। ਰਾਣਾ ਕੇ ਪੀ ਹੋਣੀ ਜਿਹੜੇ ਸਪੀਕਰ ਨੇ ਪੰਜਾਬ ਵਿਧਾਨ ਸਭਾ ਦੇ, ਇਹ ਸਾਰੀ ਗੇਮ ਤੋਂ ਦੇਖੋ ਇੱਕ ਲੋਕਾਂ ਕੋਲ ਕੀ ਗੱਲ ਜਾਂਦੀ ਹੈ, ਮਤਲਬ ਪੰਜਾਬ ਦੇ ਆਪਾਂ ਜੋ ਮਰਜ਼ੀ ਜਸਟੀਫਾਈ ਕਰ ਲਈਏ ਵੀ ਉਹ ਤਾਂ ਜਾ ਹੀ ਰਹੇ ਸੀ ਜਦੋਂ ਮੁੱਲ ਪਵਾ ਰਹੇ ਸੀ ਤਾਂ ਕੈਪਟਨ ਸਾਹਿਬ ਕੀ ਕਰਦੇ, ਪਰ ਕੈਪਟਨ ਸਾਹਿਬ ਪੰਜਾਬ ਦੇ ਮੁਖੀ ਨੇ, ਸਾਰੇ ਪੰਜਾਬੀਆਂ ਦੀ ਇੱਕ ਆਵਾਜ਼ ਨੇ, ਪੰਜਾਬੀਆਂ ਦਾ ਚਿਹਰਾ ਨੇ। ਸੋ
ਜਦੋਂ ਉਹ ਦਲ ਬਦਲੀ ਕਰਕੇ ਆਪਣੇ 'ਚ ਲਏ ਤਾਂ ਇੱਕ ਇਹ ਵੀ ਪ੍ਰਭਾਵ ਗਿਆ ਹੈ, ਇੱਕ ਇਹ ਵੀ ਜਿਵੇਂ ਹੁਣ ਭਗਵੰਤ ਮਾਨ ਹੋਣੀ ਕਹਿੰਦੇ ਠੀਕ ਹੀ ਕਹਿੰਦੇ, ਇਹਦਾ ਮਤਲਬ ਇਹਨਾਂ ਨੂੰ ਵਿਸ਼ਵਾਸ ਨਹੀਂ ਗਾ ਵੀ ਅਸੀਂ 13 ਸੀਟਾਂ 'ਤੇ ਜਿਹੜੇ ਇਲੈਕਸ਼ਨ ਲੜ ਰਹੇ ਹਾਂ ਵੀ ਉੱਥੋਂ ਜਿੱਤ ਲਾਂਗੇ। ਪਰ ਇਹ ਸਾਰੇ ਸਾਰੇ ਜਿਹੜਾ ਇਹ ਸਿਸਟਮ ਚੱਲ ਰਿਹਾ ਨਾ ਕੇ ਪੀ ਜੀ, ਉਹਦੇ ਤੋਂ ਮੈਂ ਫਿਰ ਉਸੇ ਗੱਲ 'ਤੇ ਆਊਂਗਾ, ਬਿਲਕੁਲ ਉਸੇ ਗੱਲ 'ਤੇ ਆਊਂਗਾ ਵੀ ਪੰਜਾਬ ਦੇ ਲੋਕਾਂ ਨੂੰ ਸ਼ਾਇਦ ਇਹ ਜਿਹੜੀਆਂ ਖੇਡਾਂ ਨੇ ਇਹਨਾਂ ਨੇ ਵੋਟ ਦੇ ਵਿਸ਼ਵਾਸ ਤੋਂ ਵੀ ਖਤਮ ਕਰ ਦੇਣਾ। ਕਾਰਨ ਕੀ ਹੈ? ਦੇਖੋ ਜਿਹੜਾ ਵੀ MLA ਮਾਨਸਾ ਤੋਂ ਜਿੱਤਿਆ ਮਨਸਾਈਆ ਅਤੇ ਰੋਪੜ ਤੋਂ ਜਿੱਤਿਆ ਸੰਦੋਆ, ਇਹ ਅਮਾਨਤ ਸੀ MLA ਰੋਪੜ ਅਤੇ ਮਾਨਸਾ ਦੇ ਲੋਕਾਂ ਦੀ, ਲੋਕਾਂ ਨੇ ਵੋਟ ਪਾ ਕੇ MLA ਬਣਾਇਆ। ਇਹ ਕੋਈ ਸੰਦੋਆ ਹੀ ਨੇ ਖੂਹ 'ਚੋਂ ਬਾਲਟੀ ਕੱਢ ਕੇ ਨਹੀਂ, ਆਪਣੇ ਸਟੈਂਪ ਲਾ ਲਈ ਅਤੇ ਮਾਨਸਾਈਆ ਸਾਹਿਬ ਨੇ ਲਾ ਲਈ। ਇਹ ਜਿਹੜੀ ਅਮਾਨਤ ਸੀ ਲੋਕਾਂ ਦੀ, ਜਿਹੜੀ ਅਮਾਨਤ ਸੀ ਉਹਨੂੰ ਜੇ ਪੈਸਿਆਂ ਨਾਲ ਹੀ ਵੇਚਿਆ ਅਤੇ ਸੌਦੇਬਾਜ਼ੀ ਕਰਕੇ ਵੇਚਿਆ, ਉਹ ਗਲਤ ਆ। ਮੈਂ ਫਿਰ ਉਹ ਕਹਿੰਦਾ ਵੀ ਉਹ ਦੋ ਮਾਨਸਾ ਅਤੇ ਰੋਪੜ ਦੇ ਤੁਸੀਂ ਲੋਕਾਂ ਦੇ ਮਨ 'ਚ ਝਾਤੀ ਮਾਰ ਕੇ ਦੇਖਿਓ, ਉਹ ਠੀਕ ਹੈ ਉਹ ਆਰਾਮ ਨਾਲ ਬਹਿ ਗਏ ਹੋਣਗੇ, ਪਰ ਉਹ ਵਿਸ਼ਵਾਸ ਕਿਹਦੇ 'ਤੇ ਕਰਨਗੇ? ਇਹ ਜਿਹੜੀ ਬੇਵਿਸ਼ਵਾਸੀ ਇਹ ਸੌਦੇਬਾਜ਼ੀ 'ਚ ਚੱਲ ਰਹੀ ਹੈ ਨਾ, ਮੈਨੂੰ ਲੱਗਦਾ ਉਹ ਬੇਵਿਸ਼ਵਾਸੀ ਸਭ ਤੋਂ ਜ਼ਿਆਦਾ ਖਤਰਨਾਕ। ਵਿਸ਼ਵਾਸ ਟੁੱਟਿਆ ਪ੍ਰਸਮਨਜੀਤ ਸਿੰਘ, ਇਹ ਵਿਸ਼ਵਾਸ ਟੁੱਟਿਆ, ਵਿਸ਼ਵਾਸ ਉਹਨਾਂ ਪ੍ਰਵਾਸੀ ਭਾਰਤੀਆਂ ਦਾ ਵੀ, ਪ੍ਰਵਾਸੀ ਪੰਜਾਬੀਆਂ ਦਾ ਵੀ ਟੁੱਟਿਆ, ਜਿਨ੍ਹਾਂ ਨੇ ਪ੍ਰਵਾਸੀ ਪੰਜਾਬੀਆਂ ਨੇ ਵਾਰ ਵਾਰ ਇੱਥੇ ਸੁਨੇਹ ਘੱਲੇ ਸੀ, ਇੱਥੋਂ ਤੱਕ ਕਿ ਇਹਨਾਂ ਨੂੰ ਮਾਇਕ ਸਾਤਾ ਬੜੀ ਕੀਤੀ ਸੀਗੀ, ਉਹਨਾਂ ਦਾ ਵਿਸ਼ਵਾਸ ਟੁੱਟਿਆ? ਦੇਖੋ ਉਹਨਾਂ ਦਾ ਕੁਝ ਹਿੱਸੇ ਤੋਂ ਤਾਂ ਪਹਿਲਾਂ ਟੁੱਟ ਗਿਆ ਸੀਗਾ, ਅਤੇ ਜਿਹੜਾ ਵੱਡਾ ਹਿੱਸਾ ਉਹਨਾਂ 'ਚੋਂ ਆਲਰੇਡੀ ਜਿਹੜਾ ਇਹ ਜਿਹੜੀ ਬੜਕ ਮਾਰੀ ਸੀਗੀ ਖਹਿਰਾ ਸਾਹਿਬ ਨੇ, ਉਹਦੇ ਪਿੱਛੇ ਲੱਗ ਗਏ ਸੀਗੇ ਕਿ ਇਹ ਹੁਣ ਪੰਜਾਬ ਦੀ ਆਟੋਨਮੀ ਉਹਨਾਂ ਦੇ ਵਿੱਚ ਇਹ ਚਲਾ ਗਿਆ ਸੀਗਾ ਕਿ ਜਿਹੜੇ ਦਿੱਲੀ ਦੇ ਇੱਥੋਂ ਬੰਦੇ ਆਏ ਸੀਗੇ ਦੋ ਬੰਦੇ, ਉਹਨਾਂ ਕਰਕੇ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਪਿਛਲੀਆਂ ਚੋਣਾਂ ਦੇ ਦੌਰਾਨ ਉਹਨਾਂ ਨੇ ਆ ਕੇ ਇੱਥੇ ਕੰਮ ਖਰਾਬ ਕੀਤਾ, ਇਸ ਕਰਕੇ ਸਾਨੂੰ ਤਾਂ ਆਜ਼ਾਦੀ ਚਾਹੀਦੀ ਪੰਜਾਬ ਦੇ ਯੂਨਿਟ ਨੂੰ, ਉਹਦੇ ਕਰਕੇ ਖਹਿਰੇ ਦੇ ਨਾਲ ਕਾਫੀ ਲੋਕ ਇਸ ਗੱਲ ਦੇ ਨਾਲ ਸਹਿਮਤ ਹੋ ਕੇ ਆਏ। ਹੁਣ ਖਹਿਰਾ ਸਾਹਿਬ ਦਾ ਵੀ ਜਿਹੜਾ ਜਿਸ ਤਰੀਕੇ ਦਾ ਆ, ਉਹ ਜੋ ਹੁਣ ਉਹਨਾਂ ਦੇ ਗਰੁੱਪ 'ਚੋਂ ਆਹ ਬੰਦਾ ਚਲਾ ਗਿਆ, ਉਹ ਹੋ ਗਿਆ, ਉਹ ਆਪਣਾ ਇਲੈਕਸ਼ਨ ਲੜ ਲੱਗ ਪਏ, ਉੱਧਰ ਬਿਜ਼ੀ ਹੋ ਗਏ, ਜਾਂ ਕੋਈ ਬਹੁਤ ਇੰਪੈਕਟ, ਉਹ ਗੱਲ ਬਣੀ ਨਹੀਂ ਹੈਗੀ। ਜਿਹੜੀ ਸੱਚੀ ਗੱਲ ਤਾਂ ਇਹ ਆ, ਦੋ ਉਹਨਾਂ ਦੇ ਮੇਨ ਬੰਦੇ ਸੀਗੇ ਖਹਿਰੇ ਉਹਨਾਂ ਦੇ ਨਾਲ, ਇੱਕ ਸੰਧੂ ਸਾਹਿਬ ਕੰਵਰ ਸੰਧੂ ਅਤੇ ਇੱਕ ਮਾਨ ਸਾਈਆ, ਜਿਹੜੇ ਦੋ ਮਤਲਬ, ਬਾਕੀ ਤਾਂ ਚਲੋ ਨਾਲ ਸੀਗੇ ਹੋਰ ਅੱਠਾਂ ਦਾ ਗਰੁੱਪ ਜਾਂ ਸੱਤਾਂ ਦਾ ਗਰੁੱਪ ਰਹਿ ਗਿਆ ਬਾਅਦ। ਉਹ ਬੰਦਿਆਂ 'ਚੋਂ ਵੀ ਤੁਸੀਂ ਕਦੀ ਕੰਵਰ ਸੰਧੂ ਦਾ ਨਾਂ ਸੁਣਿਆ ਵੀ ਉਹ ਨਾਲ ਕਦੇ ਖਹਿਰੇ ਦੇ ਉੱਥੇ ਕੰਪੇਨ ਕਰਦੇ ਹੋਣ ਜਾਂ ਬਹੁਤ ਕਰਦਾ, ਕੁਛ ਨਹੀਂ ਦੇਖਦਾ ਹੈਗਾ। ਇਸ ਕਰਕੇ ਜਿਹੜੀ ਤੁਸੀਂ ਸਵਾਲ ਕਰਦੇ ਹਾਂ ਉਹ ਮੈਂ, ਅਸੀਂ ਤਾਂ ਪਹਿਲਾਂ ਜਾਣਦੇ ਸੀਗੇ, ਤਰਲੋਚਨ ਹੁਣੀ ਵੀ ਜਾਣਦੇ ਹੋਣਗੇ, ਮੈਂ ਕਦੀ ਕਦੀ ਅਸੀਂ ਇਹ ਨੋਟਸ ਵੀ ਸਾਂਝੇ ਕਰ ਲੈਂਦੇ ਹਾਂ ਆਪਸ ਵਿੱਚ, ਐਕਸਚੇਂਜ ਕਰ ਲੈਂਦੇ ਹਾਂ, ਸਾਨੂੰ ਤਾਂ ਪਤਾ ਸੀ ਵੀ ਆਹ ਕੁਝ ਇੱਧਰ ਨੂੰ ਹੋਣ ਜਾ ਰਿਹਾ, ਇਹ 'ਚੋਂ ਨਿਕਲਣਾ ਕੁਛ ਨਹੀਂ, ਪਰ ਉਹਨਾਂ ਨੂੰ ਜ਼ਰੂਰ ਇਹ ਉਮੀਦ ਸੀ, ਕੱਲ੍ਹ ਤੱਕ ਵੀ ਉਮੀਦ ਹੋਊਗੀ, ਮਨਸਾਈਆ ਤੱਕ ਵੀ ਜ਼ਿਆਦਾ ਉਮੀਦ ਹੋਊਗੀ ਕਿ ਨਹੀਂ ਇਹੀ ਅਸਲੀ ਆਮ ਆਦਮੀ ਪਾਰਟੀ ਖਹਿਰੇ ਵਾਲੀ ਹੁਣ ਸਾਹਮਣੇ ਆਊਗੀ। ਪਰ ਉਹ ਅਫਸੋਸ ਹੈ ਕਿ ਬਿਲਕੁਲ ਗੱਲ ਠੀਕ ਆ, ਉਹਨਾਂ ਨੇ ਇਹਨਾਂ ਨੂੰ ਵੀ ਕਾਫੀ ਮਦਦ ਕੀਤੀ ਪਿੱਛੇ, ਹੁਣ ਉਹਨਾਂ ਦਾ ਦਿਲ ਤਾਂ ਦਿਲ ਕੀ ਟੁੱਟਣ ਵਾਲੀ ਗੱਲ ਆ। ਦੇਖੋ ਉਹ ਕੀ ਚਾਹੁੰਦੇ ਆ, ਉਹਨਾਂ ਨੇ ਇੱਥੇ ਕੀ ਲੈਣਾ, ਜਿਉਂ ਦੇਖੋ ਉਹ ਜਾ ਕੇ ਉੱਥੇ ਸੈੱਟ ਹੋਏ, ਸਾਰਾ ਕੁਝ ਹੈਗਾ ਉਹਨਾਂ ਨੂੰ, ਇਹ ਸਾਡਾ ਪੰਜਾਬ ਆ ਅਤੇ ਇੱਥੇ ਕੋਈ ਕਾਨੂੰਨ ਦਾ ਰਾਜ ਹੋਵੇ। ਇੱਥੇ ਖੁਦਕੁਸ਼ੀਆਂ ਦੀ ਵਾਰ ਵਾਰ ਖਬਰ ਜਾਂਦੀ ਹੈ, ਉਹਨਾਂ ਨੂੰ ਬੜਾ ਦੁੱਖ ਹੁੰਦਾ, ਇੱਥੇ ਸਾਰੇ ਨੌਜਵਾਨ ਭੱਜ ਭੱਜ ਕੈਨੇਡਾ, 1.5 ਲੱਖ ਪਿਛਲੇ ਸਾਲ ਚਲ ਗਿਆ, ਵੀ ਇਹਨੂੰ ਰੁਕਾਵਟ ਪਏ, ਥੋੜ੍ਹਾ ਜਿਹਾ ਪੰਜਾਬ ਦੀ ਇੱਕ ਇੱਜ਼ਤ ਮਾਣ ਜੋ ਸੀਗੀ ਉਹ ਬਰਕਰਾਰ ਰਹੇ, ਬਹਾਲ ਹੋਏ। ਇਸ ਕਰਕੇ ਉਹਨਾਂ ਦਾ ਤਾਂ ਇਹੀ ਮਤਲਬ, ਪਰ ਇਹ ਜਿਹੜਾ ਜੋ ਚੱਲਿਆ, ਜਿਹੜੀ ਦੂਜੀ ਗੱਲ ਤੁਸੀਂ ਬੜੀ ਇੰਪੋਰਟੈਂਟ ਗੱਲ ਕਹੀ ਹੈ ਕਿ ਇਹਦਾ ਰਿਜ਼ਲਟ ਕੀ ਨਿਕਲੂ, ਰਿਜ਼ਲਟ ਇੱਕ ਤਾਂ ਕੱਲ੍ਹ ਦਿੱਲੀ ਨਿਕਲੇ ਆਈ ਹੈ, ਉਹ ਉੱਠ ਕੇ ਉਹ ਬੰਦੇ ਨੇ ਵੇਖਿਆ ਕਿ ਸੁਣਦੇ ਨਹੀਂ, ਸਾਡੀ ਗੱਲ ਨਹੀਂ, ਕੋਈ ਕਮਿਊਨੀਕੇਸ਼ਨ ਨਹੀਂ ਹੈਗਾ, ਮਾਰ ਚਪੇੜ ਮਾਰਤੀ, ਬੜੀ ਮਾੜੀ ਗੱਲ ਆ, ਉਹ ਚਪੇੜ ਕੇਜਰੀਵਾਲ ਦੇ ਨਹੀਂ ਲੱਗੀ ਹੈਗੀ, ਉਹ ਚਪੇੜ ਇੱਕ ਚੀਫ ਮਿਨਿਸਟਰ ਦੇ ਲੱਗੀ ਆ, ਔਰ ਉਹਦੇ 'ਚ ਦਿੱਲੀ ਦੀ ਗੌਰਮੈਂਟ ਦੀ ਵੀ ਤੋਏ ਹੋ ਰਹੀ ਆ, ਕਿਉਂਕਿ ਬਿਲਕੁਲ ਪੁਲਿਸ ਦਾ, ਬਿਲਕੁਲ ਬਿਲਕੁਲ ਹੈਗੀ ਆ, ਪੁਲਿਸ ਦਾ ਮਹਿਕਮਾ ਦਿੱਲੀ ਦੀ ਗੌਰਮੈਂਟ ਕੋਲ, ਇਹਨਾਂ ਕੋਲ ਕੇਜਰੀਵਾਲ ਦੀ ਗੌਰਮੈਂਟ ਕੋਲ ਨਹੀਂ ਹੈ, ਸੈਂਟਰ ਕੋਲ ਹੈਗਾ। ਇਸ ਕਰਕੇ ਉਹ ਤਾਂ ਬੜਾ ਇੱਕ ਆਪਣੇ ਆਪ 'ਚ ਹੈਗਾ, ਪਰ ਜੋ ਹੁਣ ਹੋ ਰਿਹਾ ਤੁਸੀਂ ਦੇਖ ਰਹੇ ਹਾਂ, ਜਗ੍ਹਾ ਜਗ੍ਹਾ ਲੋਕ ਉੱਠ ਰਹੇ ਆ, ਔਰ ਮੈਂ ਤੁਹਾਨੂੰ ਇਹਦੇ ਤੋਂ ਇੱਕੋ ਹੀ ਕੰਕਲੂਜ਼ਨ ਕਹਿੰਦਾ, ਇਸ ਆਸ ਟੁੱਟਣ ਤੋਂ ਜਿਹੜੀ ਤਰਲੋਚਨ ਜੀ ਦੀ ਵੀ ਚਿੰਤਾ ਆ ਅਤੇ ਹੋਰਨਾਂ ਲੋਕਾਂ ਦੀ ਵੀ ਚਿੰਤਾ ਆ ਕਿ ਲੋਕ ਇਹਦਾ ਬਿਲਕੁਲ ਛੇਤੀ ਕੋਈ ਵਿਕਲਪ, ਇਹਨਾਂ ਸਾਰੇ ਹੀ ਲੀਡਰਾਂ ਜਿਹੜੇ ਇਹੋ ਜਿਹੇ ਖਰੀਦਣ ਵਾਲੇ ਵੀ ਅਤੇ ਵਿਕਣ ਵਾਲੇ ਵੀ, ਇਹਨਾਂ ਦੇ ਵਿਰੁੱਧ ਕੋਈ ਨਵਾਂ ਰਾਹ ਜ਼ਰੂਰ ਲੱਭਣਗੇ। ਠੀਕ ਹੈ, ਇਕਬਾਲ ਸਿੰਘ, ਤੁਹਾਡੀ ਪਾਰਟੀ ਕੀ ਸੋਚ ਰਹੀ ਹੈ, ਹੁਣ ਕੀ ਚੱਲ ਰਿਹਾ ਤੁਹਾਡੀ ਪਾਰਟੀ ਦੇ ਵਿੱਚ, ਵੀ ਅਰਵਿੰਦ ਕੇਜਰੀਵਾਲ ਸਾਹਿਬ ਨੇ ਇੱਥੇ ਦੌਰਾ ਕਰਨਾ, 4-5 ਦਿਨ ਡੇਰੇ ਲਾਉਣੇ ਹੈਗੇ ਇੱਥੇ, ਮਨੀਸ਼ ਸਿਸੋਦੀਆ ਸਾਹਿਬ ਇੱਥੇ ਚੱਕਰ ਮਾਰ ਚੁੱਕੇ ਹੈਗੇ ਆ, ਮਨੀਸ਼ ਸਿਸੋਦੀਆ ਤੁਹਾਡੇ ਪੰਜਾਬ ਦੇ ਇੰਚਾਰਜ ਵੀ ਹੈਗੇ ਆ, ਹੁਣ ਕੀ ਸੋਚਦੀ ਪਾਰਟੀ, ਕੀ ਸੋਚਦੀ ਪਈ ਹੈ, ਕਰਨਾ ਕੀ ਹੈਗਾ ਅੱਗੇ, ਕਿਉਂਕਿ ਸੰਦੋਵਾਲ ਸਾਹਿਬ ਤੁਹਾਡੇ ਬੜੇ ਜਿਹੜੇ ਵਿਸ਼ਵਾਸ ਪਾਤਰਾਂ ਦੀ ਸੂਚੀ ਵਿੱਚ ਸੀਗੇ, ਦਿੱਲੀ ਤੋਂ ਇੱਥੇ ਆਏ ਸੀਗੇ। ਨਹੀਂ ਦੇਖੋ, ਜਿਹੜੇ ਐਂਗਲ ਤੋਂ ਤੁਸੀਂ ਸੋਚਦੇ ਅਸੀਂ ਨਹੀਂ ਸੋਚਦੇ, ਅਸੀਂ ਤਾਂ ਪਰਵਾਹ ਕਰਦੇ ਨਹੀਂ, ਸਾਨੂੰ ਪਤਾ ਵੀ ਸੱਚ ਦੀ ਲੜਾਈ ਜਦੋਂ ਲੜਨੀ ਹੈ ਨਾ, ਇਹ ਰੁਕਾਵਟਾਂ ਆਉਣੀਆਂ, ਧਨਾਡਾਂ ਨਾਲ ਲੜਾਈ ਹੋਵੇ ਜਦੋਂ, ਫਿਰ ਇਹ ਚੀਜ਼ਾਂ ਬਹੁਤ ਛੋਟੀਆਂ, ਇਹ ਨੋਰਮਲ ਚੀਜ਼ਾਂ, ਕਿਉਂਕਿ ਤੁਸੀਂ ਪਹਿਲਾਂ ਵੀ
ਕਿਹੜੇ ਇਹਨਾਂ ਨੇ ਗੁਰੂਆਂ ਨਾਲ ਲੋਕਾਂ ਨੇ ਗੰਗੂ ਨੇ ਕੀ ਕੀਤਾ ਸੀਗਾ ਮੋਹਰਾਂ ਵਾਸਤੇ ਲਾਲਚ ਵਾਸਤੇ ਬੱਚੇ ਨੀਹਾਂ 'ਚ ਚਣਵਾ ਦਿੱਤੇ ਸੀਗੇ ਗੰਗੂ ਨੇ ਪਰ ਕਲੰਕ ਲਵਾ ਗਏ ਸੀਗੇ ਨਾ ਇਹੋ ਜਿਹੇ ਲੋਕ ਹੈਗੇ ਆਪਣੇ ਸੋਸਾਇਟੀ 'ਚ ਹੈਗੇ ਪਰ ਤੁਸੀਂ ਕਰਕੇ ਪਰ ਤੁਸੀਂ ਅੰਦਰੂਨੀ ਤਾਂ ਕੋਈ ਸੋਚਦੇ ਹੋ ਨਾ ਵੀ ਸਾਡੀ ਪਾਰਟੀ 'ਚ ਕੋਈ ਕਮੀ ਤਾਂ ਨਹੀਂ ਹੈਗੀ ਗੀ ਸਾਡੇ ਲੀਡਰਾਂ ਵਿੱਚ ਕੋਈ ਕਮੀ ਤਾਂ ਨਹੀਂ ਹੈਗੀ ਜਿਹੜੇ ਇੰਨੇ ਬੰਦੇ ਛੱਡ ਕੇ ਜਾ ਰਹੇ ਆ ਜੇ ਤਾਂ ਅਸੀਂ ਕੋਈ ਸੱਤਾ ਪ੍ਰਾਪਤੀ ਆ ਲਾਲਚ ਵਾਸਤੇ ਆਏ ਫਿਰ ਤਾਂ ਅਸੀਂ ਪਰਵਾਹ ਕਰੀਏ ਸਾਨੂੰ ਇਹ ਚੀਜ਼ ਦਾ ਅਸੀਂ ਤਾਂ ਲੋਕਾਂ ਦੇ ਮਸਲਿਆਂ ਵਾਸਤੇ ਆਏ ਵੀ ਜੇ ਲੋਕ ਨਹੀਂ ਠੀਕ ਕਰਦੇ ਤਾਂ ਅਸੀਂ ਆਵਾਂਗੇ ਜੇ ਇਹ ਕਰ ਦੇਣ ਠੀਕ ਅਸੀਂ ਆਪਣੇ ਆਪ ਨੂੰ ਵਿਡਰਾਓ ਕਰ ਜਾਂਦੇ ਹਾਂ ਸਾਨੂੰ ਕੋਈ ਮਤਲਬ ਨਹੀਂ ਹੈ ਪੋਲਿਟਿਕਸ ਨਾਲ ਦਿੱਲੀ ਵਾਲਾ ਸਿਸਟਮ ਕਾਂਗਰਸ ਇੱਥੇ ਕਰ ਦਵੇ ਜੋ ਕੇਜਰੀਵਾਲ ਨੇ ਕੀਤਾ ਅਸੀਂ ਵਿਡਰਾਅ ਕਰ ਜਾਂਗੇ ਦਿੱਲੀ 'ਚ ਵੀ ਜਾਈ ਜਾਂਦੇ ਆ ਵੱਖ ਹੋ ਰਿਹਾ ਤੁਹਾਡਾ ਦਿੱਲੀ ਵਿੱਚ ਬਾਲ ਸਿੰਘ ਜੀ ਉੱਥੇ ਵੀ ਤੁਸੀਂ ਹਾਰਸ ਟ੍ਰੇਡਿੰਗ ਕਹਿ ਰਹੇ ਹੋ ਇੱਥੇ ਤੁਸੀਂ ਹਾਰਸ ਟ੍ਰੇਡਿੰਗ ਕਹਿ ਰਹੇ ਹੋ ਫਰਕ ਕੀ ਹੈਗਾ ਮੈਂ ਤੁਹਾਨੂੰ ਦੱਸਦਾ ਫਤਵਾ ਦੇਣਾ ਜਿਵੇਂ ਆਪਣਾ ਦੱਸਿਆ ਜੀ ਫਤਵਾ ਦੇਣਾ ਲੋਕਾਂ ਨੇ ਉੱਥੇ ਵੀ ਬਿੰਨੀ ਵੀ ਗਿਆ ਸੀਗਾ ਸਾਡਾ ਸਪੀਕਰ ਤੱਕ ਖਰੀਦ ਲਿਆ ਸੀਗਾ ਸਾਜੀ ਇਲਮੀ ਤੱਕ ਚਲੇ ਗਈ ਸਭ ਕਿਰਨ ਬੇਦੀ ਚਲੇ ਗਈ ਕੀ ਕੀਤਾ ਲੋਕਾਂ ਨੇ ਜਮਾਨਤਾਂ ਜ਼ਬਤ ਕਰਾਤੀਆਂ ਇਹਨਾਂ ਦੀਆਂ ਬਸ 28 ਸੀਟਾਂ ਤੋਂ 67 ਦੇ ਦਿੱਤੀਆਂ ਇਹ ਉਲਟਾ ਵੀ ਪੈਣਾ ਇਹੀ ਗੱਲ ਨਹੀਂ ਹੈਗੀ ਵੀ ਲੋਕ ਐ ਕਰਕੇ ਤੁਸੀਂ ਪਾਰਟੀ ਨੂੰ ਤੋੜ ਕੇ ਤੁਸੀਂ ਬੇਪਰਵਾਹ ਬਲਕਿ ਸਾਨੂੰ ਸਿੰਪਤੀ ਮਿਲ ਰਹੀ ਲੋਕਾਂ ਦੀ ਤੁਸੀਂ ਡਟੇ ਰਹੋ ਹਮੇਸ਼ਾ ਬੇਪਰਵਾਹ ਲੋਕਾਂ ਦੀ ਸਿੰਪਤੀ ਆ ਰਹੀ ਸਾਨੂੰ ਇਹ ਬੇਪਰਵਾਹ ਹੈਗੇ ਪਰ ਜਿਨ੍ਹਾਂ ਨੇ ਵੋਟ ਪਾਈ ਆ ਉਹ ਬੇਪਰਵਾਹ ਨਹੀਂ ਹੈਗੇ ਉਹਨਾਂ ਨੇ ਵੋਟ ਪਾਈ ਆ ਫੂਕ ਰਹੇ ਜੀ ਠੀਕ ਹੈ ਛੋਟਾ ਬ੍ਰੇਕ ਲੈਣਾ ਅਰਥੀਆਂ ਫੂਕ ਰਹੇ ਵਿਰੋਧ ਖੜੇ ਆ ਠੀਕ ਹੈ ਬ੍ਰੇਕ ਤੋਂ ਵਾਪਸ ਆਵਾਂਗੇ ਮੈਂ ਕੋਸ਼ਿਸ਼ ਕਰ ਰਿਹਾ ਕਿ ਸੰਜੀਦਾ ਚਰਚਾ ਹੋਵੇ ਹਾਲਾਂਕਿ ਜਿਹੜੇ ਘਰ ਵਿੱਚ ਤੋੜ ਵਿਛੋੜਾ ਹੁੰਦਾ ਉੱਥੇ ਤਮਾਸ਼ਾ ਦੇਖਣ ਵਾਲੇ ਬਹੁਤ ਲੋਕ ਹੁੰਦੇ ਆ ਇਹ ਤਮਾਸ਼ਾ ਦੇਖਣ ਵਾਲੀ ਗੱਲ ਨਹੀਂ ਹੈ ਕਿ ਇਹ ਡੈਮੋਕ੍ਰੇਸੀ ਲਈ ਬਹੁਤ ਖਤਰਨਾਕ ਗੱਲ ਹੈ ਕਿ ਇਸ ਲਈ ਸਵਾਲ ਪੁੱਛ ਰਹੇ ਹਾਂ ਆਪ ਲਈ ਕਿਹੜਾ ਕੈਪਟਨ ਖਤਰਨਾਕ ਬ੍ਰੇਕ ਤੋਂ ਵਾਪਸ ਆ ਰਿਹਾ ਇਹ ਸਵਾਲ ਇੱਕੋ ਪੁੱਛ ਰਹੇ ਹਾਂ ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਲੋਕ ਸਭਾ ਚੋਣਾਂ ਦੌਰਾਨ ਆਪ ਤੋਂ ਹੋ ਰਹੇ ਤਬਾਦਲੇ ਕੀ ਇਸ਼ਾਰਾ ਕਰਨਗੇ ਰਿੰਬਨ ਵਿੱਡਾ ਤੁਸੀਂ ਪੰਜਾਬ ਵਿੱਚ ਵਾਰ ਵਾਰ ਕਹਿੰਦੇ ਸੀ ਸਾਨੂੰ ਆਮ ਆਦਮੀ ਪਾਰਟੀ ਲੋੜ ਨਹੀਂ ਹੈਗੀ ਅਸੀਂ ਇਕੱਲੇ ਚੋਣਾਂ ਲੜਨ ਦੇ ਸਮਰੱਥ ਹੈਗੇ ਹਾਂ ਤੁਸੀਂ ਪਹਿਲਾਂ ਹੀ ਸੋਚਿਆ ਸੀ ਅਸੀਂ ਇੱਦਾਂ ਕਰਨਾ ਕਿ ਆਮ ਆਦਮੀ ਪਾਰਟੀ ਦੇ MLA ਪੱਟ ਕੇ ਲੈ ਜਾਵਾਂਗੇ ਜਿੱਥੇ ਸਾਨੂੰ ਲੋੜ ਹੋਈ ਨਹੀਂ ਨਹੀਂ ਸਾਨੂੰ ਕੋਈ ਪੱਟਣ ਦੀ ਜ਼ਰੂਰਤ ਨਹੀਂ ਹੈ ਤੁਸੀਂ ਜੇਕਰ ਇਸ ਗੱਲ ਦੀ ਹਕੀਕਤ ਵੇਖੋ ਤਰਲੋਚਨ ਭਾਜੀ ਨੇ ਜ਼ਿਕਰ ਕੀਤਾ ਰਾਣਾ KP ਜੀ ਦਾ ਔਰ ਸਪੀਕਰ ਸਾਹਿਬ ਦਾ ਇਹ ਅਮਰਜੀਤ ਸਿੰਘ ਸੰਦੋਆ ਹੋਣ ਚਾਹੇ ਨਾਜਰ ਸਿੰਘ ਮਾਨਸ਼ਾਹੀ ਹੋਣ ਅਸੀਂ ਪੜ੍ਹੇ ਪਹਿਲਾਂ ਬੜੀ ਵਾਰੀ ਜ਼ਿਕਰ ਕੀਤਾ ਕਿ ਆਮ ਆਦਮੀ ਪਾਰਟੀ ਦੇ ਬੜੇ ਵਿਧਾਇਕ ਨੇ ਜਿਹੜੇ ਇਹ ਇੱਛਾ ਪ੍ਰਗਟ ਕਰ ਚੁੱਕੇ ਨੇ ਉਹਨਾਂ ਨੇ ਵੀ ਰਾਣਾ KP ਕੋਲ ਅੱਜ ਦੀ ਨਹੀਂ 2-3 ਮਹੀਨਿਆਂ ਤੋਂ ਆਪਦੀ ਇੱਛਾ ਪ੍ਰਗਟ ਕਰ ਰਹੇ ਸੀ ਕਿ ਮੈਂ ਕਾਂਗਰਸ ਪਾਰਟੀ ਜੁਆਇਨ ਕਰਨਾ ਚਾਹੁੰਦਾ ਮੈਂ ਮੇਰਾ ਦਮ ਘੁੱਟ ਰਿਹਾ ਇਸ ਪਾਰਟੀ ਦੇ ਵਿੱਚ ਜੇ ਜੋ ਕੁਛ ਕਿਹਾ ਗਿਆ ਸੀ ਉਹ ਕੁਛ ਪਾਰਟੀ ਨਹੀਂ ਕਰ ਰਹੀ ਇਹਨਾਂ ਨੂੰ ਵੇਖੋ ਦੂਜਿਆਂ ਦੇ ਉੱਤੇ ਕਿਵੇਂ ਦੂਸ਼ਣ ਲਾਉਣਾ ਸੌਖਾ ਕਿੰਨਾ ਹੈ ਪਰ ਇਹ ਭੁੱਲ ਰਹੇ ਨੇ ਕਿ ਇਹ ਜਿਹੜੀ ਗੱਲ ਕਰਦੇ ਨੇ ਅਸੀਂ ਰਾਜਨੀਤੀ ਬਦਲਣ ਆਏ ਸੀ ਤੁਸੀਂ ਯਾਦ ਕਰੋ ਆਪਾਂ ਨੂੰ ਤਾਂ ਸਾਰੀਆਂ ਉਹ ਗੱਲਾਂ ਯਾਦ ਹੈ ਜਦੋਂ ਅੰਨਾ ਹਜ਼ਾਰੇ ਅੰਦੋਲਨ ਚੱਲ ਰਿਹਾ ਸੀ ਅਤੇ ਕਿਸ ਤਰੀਕੇ ਨਾਲ ਕੰਨ 'ਚ ਫੂਕਾਂ ਮਾਰਨ ਵਾਲਾ ਅਰਵਿੰਦ ਕੇਜਰੀਵਾਲ ਉਹ ਮਫਲਰ ਲੈ ਕੇ ਔਰ ਵੈਗਨਾਰ ਕਾਰ 'ਤੇ ਘੁੰਮਣ ਵਾਲਾ ਉਹ ਕੇਜਰੀਵਾਲ ਔਰ ਇਹ ਜਿਹੜੀਆਂ ਆਮ ਆਦਮੀ ਅਤੇ ਸਧਾਰਨ ਗੱਲਾਂ ਸ਼ਾਮ ਲਾਲ ਦੀਆਂ ਗੱਲਾਂ ਕੀਤੀਆਂ ਇਹਨਾਂ ਨੇ ਕੁਲਫੀਆਂ ਵਾਲਿਆਂ ਦੀਆਂ ਗੱਲਾਂ ਕੀਤੀਆਂ ਇਹਨਾਂ ਨੇ ਇੰਟਰਨਲ ਡੈਮੋਕ੍ਰੇਸੀ ਦੀਆਂ ਗੱਲਾਂ ਕੀਤੀਆਂ ਪਰ ਹੋਇਆ ਕੀ ਹੈ ਇਹਨਾਂ ਨੂੰ ਕਿਸੇ ਨੇ ਕੁਛ ਨਹੀਂ ਕਿਹਾ ਕਿਸੇ ਨੇ ਵੀ ਕੁਛ ਨਹੀਂ ਕਿਹਾ ਔਰ ਇਹ ਜਿਹੜੀ ਹੈ ਪਾਰਟੀ ਆਪਣੇ ਆਪ ਹੀ ਸਾਰੇ ਸਿਧਾਂਤ ਇਹਨਾਂ ਨੇ ਜਿੰਨੇ ਵੀ ਖਤਮ ਕੀਤੇ ਇਹਨਾਂ ਦੇ ਆਪਦਿਆਂ ਨੇ ਕੀਤੇ ਇਹਨਾਂ ਨੇ ਆਪ ਲੜ ਲੜ ਕੀਤੇ ਔਰ ਤੁਸੀਂ ਵੇਖੋ ਰਾਜ ਸਭਾ ਦੀਆਂ ਟਿਕਟਾਂ ਜਿਹੜੀਆਂ ਹੈ ਉੱਥੋਂ ਤੱਕ ਦੇ ਇਲਜ਼ਾਮ ਆਏ ਕਿ ਇਹਨਾਂ ਨੇ ਆਪਦੀਆਂ ਰਾਜ ਸਭਾ ਦੀਆਂ ਟਿਕਟਾਂ ਉੱਥੋਂ ਦੇ ਗੁਪਤਾ ਬ੍ਰਦਰਸ ਨੂੰ ਦਿੱਤੀਆਂ ਔਰ ਉਸ ਤੋਂ ਬਾਅਦ ਜਿਹੜੀਆਂ ਇੱਥੋਂ ਦੀਆਂ ਟਿਕਟਾਂ ਕਿਵੇਂ ਵਿਕੀਆਂ ਇਹਨਾਂ ਦੀ ਪਾਰਟੀ ਦੇ ਲੋਕ ਇਹਨਾਂ ਦੇ ਉੱਤੇ ਹੀ ਇਲਜ਼ਾਮ ਲਾਉਂਦੇ ਗਏ ਸੁੱਚਾ ਸਿੰਘ ਛੋਟੇਪੁਰ ਤੋਂ ਲੈ ਕੇ ਹੁਣ ਤੱਕ ਲੱਗ ਰਹੇ ਨੇ ਤੁਸੀਂ ਦੱਸੋ ਇਹ ਕਿਹੜੀ ਦੁੱਧ ਦੁੱਧ ਪਾਰਟੀ ਹੈ ਔਰ ਫਿਰ ਕਹਿ ਰਹੀ ਹੈ ਖਰੀਦੋ ਆਪਾਂ ਇਹ ਕਹਿ ਸਕਦੇ ਸਿਆਸੀ ਇਮਾਮ ਚ ਸਾਰੇ ਨੰਗੇ ਆ ਮੈਂ ਇਹ ਗੱਲ ਕਹਿ ਰਿਹਾ ਵੀ ਇਹ ਤਾਂ ਬਾਲੇ ਹੀ ਨੰਗੇ ਸਾਰੇ ਇੱਕੋ ਜਿਹੇ ਇਹ ਤਾਂ ਬਾਲੇ ਹੀ ਨੰਗੇ ਅੱਛਾ ਤੁਸੀਂ ਤਾਂ ਨੰਗੇ ਹੈਗੇ ਹੀ ਨਹੀਂ ਅਸੀਂ ਮੈਂ ਚਲੋ ਐਡਮਿਟ ਤਾਂ ਕੀਤਾ ਬਹੁਤ ਵੱਡੀ ਗੱਲ ਦੇਖੋ ਅਸੀਂ ਜਿਹੜੀ ਐਡਮਿਟ ਤਾਂ ਕੀਤਾ ਨਾ ਤੁਸੀਂ ਅਸੀਂ ਤਾਂ ਗੱਲ ਇਹ ਹੈ ਕਿ ਅਸੀਂ ਜਿਹੜੀ ਰਾਜਨੀਤੀ ਇੰਨੀ ਦੇਰ ਤੋਂ ਕਰ ਰਹੇ ਹਾਂ ਲੋਕ ਸਾਨੂੰ ਚੰਗੀ ਤਰ੍ਹਾਂ ਸਮਝਦੇ ਆ ਅਭੀ ਇਦਾਂ ਹੀ ਬਿਲਕੁਲ ਚੰਗੀ ਤਰ੍ਹਾਂ ਸਮਝਦੇ ਆ ਔਰ ਅਸੀਂ ਕਿਸੇ ਵੀ ਤਰੀਕੇ ਨਾਲ ਕੋਈ 78 ਸੀਟਾਂ ਲੈ ਕੇ ਆਏ ਆ 78 ਸੀਟਾਂ ਲੈ ਕੇ ਆਇਆ ਇਸ ਕਰਕੇ ਕਿਉਂਕਿ ਸਾਨੂੰ ਚੰਗੀ ਤਰ੍ਹਾਂ ਸਮਝਿਆ ਲੋਕਾਂ ਨੇ ਕਿ ਇਹੀ ਇੱਕ ਪਾਰਟੀ ਹੈ ਇਹੀ ਇੱਕ ਜਿਹੜੀ ਹੈ ਮਚਿਓਰ ਪੋਲਿਟਿਕਸ ਕਰਨ ਵਾਲੀ ਪਾਰਟੀ ਹੈ ਇਹਨਾਂ ਵਾਂਗੂ ਬੱਚਿਆਂ ਵਾਂਗੂ ਲੜਦੇ ਨਹੀਂ ਹੈ ਔਰ ਕੋਈ ਗੱਲ ਕਰਦੇ ਆ ਤਾਂ ਠੋਸ ਕਰਦੇ ਹਾਂ ਔਰ ਠੋਸ ਗੱਲ ਇਹ ਹੈ ਕਿ ਆਪੇ ਹੀ ਭੱਜੇ ਤੁਰੇ ਆ ਰਹੇ ਨੇ ਆਪੇ ਹੀ ਭੱਜੇ ਤੁਰੇ ਆ ਰਹੇ ਨੇ ਔਰ ਇਸ ਲਈ ਇਹ ਕਹਿੰਦੇ ਆ ਖਰੀਦ ਰਹੇ ਆ ਤੁਹਾਨੂੰ ਕੀ ਖਰੀਦਣ ਦੀ ਲੋੜ ਆ ਤੁਸੀਂ ਤਾਂ ਮੁਫਤ ਦਾ ਸੌਦਾ ਹੋ ਤੁਹਾਡੇ ਕੋਲ ਮੁੱਲ ਆ ਸਕਦਾ ਜੀ ਕੀ ਹੋ ਰਿਹਾ ਹੈ ਮੈਂ ਤਾਂ ਸਮਝ ਨਹੀਂ ਆ ਰਹੀ ਜਿਹੜੀ ਕ੍ਰਾਂਤੀ ਐਕਸਪ੍ਰੈਸ ਦੀ ਤੁਸੀਂ ਗੱਲਾਂ ਕਰਦੇ ਹੋ ਕ੍ਰਾਂਤੀ ਐਕਸਪ੍ਰੈਸ ਤਾਂ ਪਹਿਲਾਂ ਹੀ ਲੀਓ ਲੈ ਗਈ ਸੀ ਹੁਣ ਸ਼ੰਟਿੰਗ ਹੋ ਰਹੀ ਹੈ ਸਰ ਨਹੀਂ ਦੇਖੋ ਇੱਕ ਗੱਲ ਇੱਕ ਪੱਖ ਰਹਿ ਰਿਹਾ ਉਹ ਬਹੁਤ ਜ਼ਰੂਰੀ ਹੈ ਵੀ ਆਮ ਆਦਮੀ ਪਾਰਟੀ ਦੀ ਕ੍ਰਾਂਤੀ ਐਕਸਪ੍ਰੈਸ ਵਾਰ ਵਾਰ ਕੈਪਟਨ ਅਮਰਿੰਦਰ ਸਿੰਘ ਦੇ ਦਰ ਕਿਉਂ ਜਾ ਰਹੀ ਹੈ
केजरीवाल साहब मैं इनू सीधे शब्दों में कहां भी तरले मार रहे थे लिलड़ियां ले रहे थे राहुल गांधी जी और कांग्रेस को जाके भी दिल्ली पंजाब ते हरियाणे च अलायंस किया जाए वो जिहड़ी एक प्रक्रिया है क्योंकि मेरे इकबाल उन्होंने भी गल हुंदी सी होर भी आम आदमी पार्टी के लीडर ने गल हुंदी सी किते ना किते पंजाब दी लीडरशिप महसूस करती सी भी जिहड़े साडे मुखी ने अरविंद केजरीवाल जिहड़े कांग्रेस नाल गठजोड़ कर ली उन्हां दे पिछे भज्जे फिरदे ने इहदे नाल पंजाब दे लोकां विच निराशा आउंदी है और एक पासे जदों सज्जन कुमार नूं दिल्ली सिख कतलेआम दे इक केस च सज़ा हुंदी है ते इत्थे हरपाल चीमा जी भगवंत मान जी अमन अरोड़ा जी जां होर जिहड़े इहनां दे लीडर बुद्ध राम वह ऐलान कर रहे हैं भी अज साफ हो गया भी कांग्रेस के जिहड़े हाथ है सिखां दे खून नाल भरे है इन्हां नाल ही कंप्रोमाइज नहीं करांगे कि समझौता नहीं करांगे यही केजरीवाल सिट बारे गल्लां करदे सी ते सो जदों इन्हां दे मुखी उस पार्टी नाल हाथ मिलाउण लई उन्हां दे पिछे पिछे भजदे सी ते मैनूं लगदा वह भी एक कारण है भी संदोए ते मानशाही इहनूं कैप्टन साहब की कोठी का गेट खड़काउणा पिया अच्छा वो वड्डा करन लगता तुहानूं तरुण सिंह जी एक अमन अरोड़ा ते कुलतार सिंह संधुआं बारे चर्चा चल रही है हालांकि उन्होंने खारिज कर दिता रुपिंदर कौर रूबी की भी चर्चा चल रही है उन्होंने भी खारिज किया है सवाल यह है संधुआ साहब ने भी उदन मोबाइल स्विच ऑफ कर लिया जो खबरें मिली हूँ किसी होर का मोबाइल स्विच ऑफ ना हो जाए अमन अरोड़ा ते कुलतार संधुआं का पिछोकड़ भी कांग्रेस ही है उन्होंने बारे कोई खबर सर देखो बड़ा ना पोलीटिकली अगलिया के फ्यूचर न जुड़ी गल होंगी एवं अही कह दिए गल क्योंकि जो एक अखबार च खबर आई सी भी अमन अरोड़ा ते शामिल हो रहा है तो उदो मेरी अरोड़ा साहब नाल गल हुई सी कहिंदे बिल्कुल मैं फलाने बंदे नूं कहा भी सी मैं बिल्कुल नहीं जा रहा पर कई गल्लां जिहड़ियां शक भी पैदा कर दियां जिवें जिवें कुलतार संधुआ ने बहुत प्यारे मित्र भी साथी नहीं रहे एक दूजे का परछावां सी अही हस रहे हुंदे सी भी रूप दो ने पर जिंद जान इको ही है कनेडा तो भी कट्ठे वापस आए सी कट्ठे वापस आए सी और रहिंदे ही कट्ठे सी इको गड्डी ते रहिंदे सी संधुआ साहब ने जदों कांग्रेस की टिकट फड़ ली कट कटा ली है तो वह नहीं गए तो कुदरती सुभाविक है भी एक मन च गल आउंदी है पर मेरा ख्याल संधुआ साहब अपने संधुआ साहब ने गल तो कही है भी बिल्कुल नहीं जे घर घर नौकरी दे देंगे ड्रग खत्म कर देंगे फलान कर देंगे फिर तो सोचा जा सकता पर हाले वो नहीं जा रहा इकबाल सिंह कुलतार संधुआ ते अमर अरोड़ा नाल तुहाडी गलबात हुई असीं तो उन्होंने सवाल कर लिया वैसे नहीं देखो जो अगले सफाई दे रहे हो तो बाद फिर मेरा की बोलना रह जाता गल तो यह है इतने गल मुका देनी चाहिए तलोचन जी ने बड़ी नहीं पार्टी में कोई मीटिंग तो हुई होगी जो ये खबर बाहर असं क्यों शक करिए किसी से असि नहीं शक करते बिना वजह तो इस करके इल्जाम तो लाओगे जो लोगे थोड़े को सरकार डिगदी सी मैं तो यह दसो पहला थानू खतरा की सी पहला शक होंगी खैरा साहब भी इन्होंने प्लांट किए हुए जेडे उन्होंने एमएलए हुण उहदे नाल नहीं तुर रहे ना भी कितने ना कि खैरा साहब खैरा साहब ने क्यों नहीं लै रहे फिर कल्ले सुखपाल सिंह खैरा नूं नहीं लाउंगे रिंपल मेटा नहीं नहीं रिंपल मेटा दा जवाब दो कल्ले सुखपाल सिंह खैरा नूं नहीं लाउंगे जदों सुखपाल सिंह खैरा दे संदर्भ च गल कीती मैं सुखपाल सिंह खैरा दी गल कर रहा गारंटी ना लो राहुल गांधी चिट्ठी पाई जो शामिल कर रहे आम आदमी पार्टी च ओदो दिल्ली दी तारा दा ज्ञान है नहीं सी नहीं देखो फेस रीडिंग सानू नहीं करनी आउंदी थोड़े कोल होऊगा मीटर साडे कोल मीटर यही लोकां नूं समझा रहे हां इहनां नूं कुछ नहीं करना आउंदा इहनां नूं फेस रीडिंग नहीं करनी जाके देखो जो कुछ इहनां नूं फेस रीडिंग भी नहीं करनी आउंदी असीं तां लोकां नूं मसले समझा सकदे आपदी पार्टी दा मसला नहीं समझा सकदे आपदे एमएलए जोड़ के नहीं रख सकदे अरे भ्रष्टाचार दे दर्शकों समझ भी आनी चाहिए तारनी साहब तुम बाहर बैठ के मुस्कुरा तो सकते हो तारनी साहब
परंतु तुहाडा दिल मानता है भी एल ओ पी साडे कोल आजूगा जे वो तो चलो स्पीकर को बड़े अख्तियार है मैं कानूनी नुकता भी समझना है स्पीकर चाहे तो दो साल अस्तीफा ही ना मंजूर करे मैं लगता शायद यह जी चीज़ा भी है तारी साहब तुम्हें खुशी होगी एल ओ पी का उदा लैन लगे नहीं नहीं तुसी ता बहुत अगे चले गए तुसी अगे गए सी मैं तो गया ही नहीं मैं तो बहुत देर बाद आया मैं तुसी अगे चले गए एल ओ पी तो है ही साडे कोल मेरी गल सुनो तुसी ता बहुत अगे चले गए हाले तो गल पिछे दी स्टार्ट कर लो आपां जिहड़ा कुछ हो रहा है देखो स्पीकर साहब वाली तुसी गल बड़ी वधिया कहती मैं हिस्ट्री दी गल करदा देखो मैं शुरू करदा हिस्ट्री ये है कि यह कांग्रेस जिहड़ी असीं पहले दिन तो कह रहे हैं तो आम आदमी पार्टी ए आर बी टीमां ही है इन्हां दे विच फर्क कोई नहीं हैगा ये तो लोगों एक ड्रामा करदे आ साडे कोल आ गया जी उन्हां दा एम एल ए साहब इन्हां दा ही सी कोई फर्क नहीं सी उहदे विच हैगा इन्हां ने जदों इलैक्शन तो पहला इस तरह के जिहड़े हैगे शगूफे फैलाउणे शुरू किए और टारगेट दोहां दा सेम सी श्रोमणी अकाली दल इस तरह का सोशल मीडिया से प्रचार करिया जिहदे नाल इह आ के बैल दे विच दोवें पार्टियां बैठ गईआं उत्थे तुसी देखा होना जो बेअदबी जस्टिस रणजीत सिंह वाली रिपोर्ट सी दोवें कट्ठियां देखो आम आदमी पार्टी जिहड़ी सी जे उन्हां नूं कोल एल ओ पी दा अहुदा सी तां उन्हां ने अपोजिशन दा रोल अदा करना सी अपोजिशन दा रोल जे तकड़ा हुंदा तां पंजाब दे ये हालात नहीं सी होणे जो अज होए बे हैगे आ दूजी गल तुसी स्पीकर साहब की गल की है देखो आम आदमी पार्टी दे तां हालात और इन्हां दा किरदार ही इहो जिहा रहा पहला मान साहब अस्तीफा दे रहे हैं वो किसी ने पूछे ही नहीं है किसी ने उन्हें मंजूर ही नहीं किया है वो काफ़ी देर बाद घूम के आके फिर वो प्रधान बन गए सारियां रोड़ रूड़ के वो तो बाद सुखपाल सिंह खहरा कह रहे हैं जी मैं नवी पार्टी बना ली तो मैं जिहड़ा हैगा अस्तीफा हुण भेजता हैगा तीजा बंदा बड़े सियाने मैं उन्हां दी इज्जत करदा सी पर मैं बड़ा सोचदा इस बारे भी इह जिहे बंदे दी यार बिना देखे क्यों इज्जत तुसीं करदे आ फूलका साहब दी फूलका साहब सियाने वकील एक अस्तीफा भेज रहे हैं अस्तीफे दे विच वो इस तरह की वर्डिंग लिखते हैं जिहड़ी उन्होंने परफॉर्मे के मुताबिक नहीं सी जान बुझ के और उसके बाद आके विधानसभा के सवाल चकते हैं जे तुसी यार अपने किरदार के नाल एक बारी अस्तीफा देता तो हुण उस ते खड़े रहो चलन दो तुसी सो इन्हां दा तां किरदार इस तरह का रहा शुरू तो लै दूजी गल तुसी बेचण खरीदण की गल कर रहे हैं जिहड़ा सौदा बाजार दे विच विकण नूं अपने आप फिरदा उहनूं कोई खरीद नहीं खरीद रही है कांग्रेस से हां जी ओह तां आप विकण नूं तुरे फिरदे आ कल्ला सेम सेम ट्रैक ते हो तुसीं एक होर छोटा ब्रेक लवांगे ब्रेक तो वापस आवांगे आखिरी हिस्से विच असीं आवांगे आप लई किहड़ा कैप्टन खतरनाक है सवाल एक पुछ रहे वड्डा सवाल असीं इह पुछ रहे लोक सभा चोणां दौरान आप तो हो रहे तबादले की इशारा कर रहे हैं प्रोफेसर मनजीत सिंह मैनूं थोड़ा जिहा समझा दो जिहड़ा एंटी डिफेक्शन लॉ दा जिक्र हुंदा उस सब दे विचाले स्पीकर की भूमिका की होंगी है जो ये अस्तीफा दे चुकी है कई एम एल ए जिहड़े विचों उन्हां दे अस्तीफे कई दे मंजूर भी नहीं होए गए इस सब दे विचाले पार्टी की भूमिका स्पीकर की भूमिका तो एल ओ पी दे अहुदे ते तलवार लटकदी पई है ये देखो मेरा ख्याल है कि सब तो वध जिहड़ी भूमिका इहदे च है ही स्पीकर की है प्रिजाइडिंग अफसर उही उन्हां नूं कहिंदे आ ये जिहड़ा संविधान का दसवां शड्यूल है उहदे च उन्होंने पूरा बकायदा मैनशन किया शुरुआत हुई सी जदों 1967 दे विच गया राम तीन बारी एको दिन च पार्टियां बदल गया सी ते फिर उन्होंने ये चेंज सारी लियानी पई सी 1967 तो बाद हरियाणे तो उदों आया राम गया राम का यह सारा पिया सी हुण सवाल यह है कि ये असल च वो सारे जिहड़ी कानूनी प्रक्रिया उहदे विच जिहड़ा प्रिजाइडिंग अफिसर जां इहनूं तुसीं स्पीकर कह लो वो ये बॉन्ड नहीं इस गल ही हैगा के पी सिंह के उसने किन्ने टाइम दे विच ये फैसला देना अच्छा पहला ये फैसला फाइनल हुंदा सीगा कोर्ट च नहीं सी जांदा उदों बाद इन्होंने ये भी प्रोविजन करता कोई सुप्रीम कोर्ट दी इहो जिहा जजमेंट है कि ये जिहड़ा फैसला पहला हाई कोर्ट च चैलेंज हो सकता जे इहदे च कोई स्पीकर जां फैसला भी लै ले तो उदों बाद सुप्रीम कोर्ट च जा सकता इस करके ये सारी खेल कित्थे पहुँचूगी तो ये रिजल्ट किधर नूं कढ़ने आ एक तो स्पीकर दे विच ते एक जिहड़े बंदे नाल शामिल हो गए उन्हां दे विच रह के खेल चलनी आ बाकी दे दा कोई इहदे च बहुती वस दी गल रहिंदी नहीं जे ओह फैसला ही हुण बार बार तुहाडा खैरा साहब दा तुहाडा की ख्याल है कि वह एवें ही छे महीने निकल गए आ कितना कितने कोई अंदरों सांझ हुंदी है इस तरह हुण बलदेव सिंह हुणी आ उन्हां ने अस्तीफा दित्ता उहदा की अस्तीफा मंजूर नहीं हुंदा तनखाह वगैरह मिलदी रहिंदी पत्ते वगैरह सारा कुछ मिलदा एमएलए आ वो राम नाल एमएलए आम आदमी पार्टी नहीं साडा खजाना तां खाली है फिर बोझ नहीं पैंदा हैं साडा खजाना तां खाली है बोझ नहीं पैंदा चलो हुण ये तो देखो बदकिस्मती है जां तुसीं पिटफाल जां कमियां कह लो इस प्रोसैस दियां डेमोक्रेसी दियां
कि पहला तो यहोजे बंदे जोड़े वो आ जाते हैं फिर आते लोगों एवं दूर कर लेंगे अपने आप तो उन्होंने तो इन्ने बेमुख हो जाते हैं कि सानू झलना पैदा कमियां समझ लो। मैं निक्की जी गल इतने जरूर तुहाडा सवाल वैसे बड़ा इंपोर्टेंट सी यही है कि ये जरूर अजे उन्हां दी मर्जी ना चलूगा जी मुख दी गल है कि जिहड़े असली कैप्टन है कैप्टन अमरिंदर सिंह दी मर्जी ना चलूगा कि कदों रस्सी खिचणी है इहदी ते कदों इहनूं अगे जिहड़ा नवां कुछ अगला पियौंतड़ा लैणा। जिहड़ी सब तों इंपोर्टेंट गल है कि जिहड़ी इह लै के आए सी विचार जिहड़ी त्रिलोचन होणां ने भी गल कही है कि डेमोक्रेसी असीं विकल्प एक खड़ा करांगे हुण की दोवां ने आर्गूमेंट लए आ उन्हां ने आर्गूमेंट ये लए आ कि साढ़े काम आम आदमी पार्टी च रह के हो नहीं रहे क्योंकि असीं लोकां दे कम्मां लई इत्थे आए हाँ तो असीं इस करके कांग्रेस में जाके असीं लोकां दे कम्मां कराउण लई कांग्रेस ज्वाइन कर रहे हैं फिर तुसीं सीधे पहला ही उत्थों टिकट लैके करदे तुसीं फिर वाया इधर आप दे क्यों जाना सीगा पहला नहीं सी अकल इन्नी हैगी ये उन्होंने बिल्कुल ये बचपने वाला आर्गूमेंट और ये जो ये गल जरूर साफ हो जाती है इकबाल जी तुसीं सगों दस दिओ कि इहदा मतलब ये बंदे उस विचार नूं जिहड़े विचार लोगों नूं भरोसा दे के आई सी पार्टी उस सपने नूं भी अटैचनेस कर रहे। ठीक है इकबाल सिंह मैनूं बहुत संखेप जवाब चाहिए तुहाडे कई लीडर विचों इह कहिंदे आ कैप्टन ते बादल नहीं चाहुंदे सी आप अगे वधे ते इहनां ने आप खत्म कर दित्ती इस इल्जाम दा मतलब है कि बादल साहब ने कैप्टन साहब ने जिताया कुछ वोटा तो ही रह गई साडे किन्नियां सीटां तो इन्होंने शिफ्ट करिया कांग्रेस नूं उस करके हुण कांग्रेस इन्हां दा बदला मोड़ रही है तां कि इन्हां नूं विरोधी धिर दा नेता बनाया जाए ते भगवंत मान ने पहले ही कहता है दो दिन पहला भी दस दस करोड़ की ऑफर आ रही फिर कैप्टन साहब का की बयान से भी साढ़े को 78 है सानू की लोड़ है फिर थोड़े एक दो दिन ची सरकार डिगण लगी सी तुसी क्यों ले रहे हैं इस करके ए तां असी गल्ला करते हैं भी इन्हों का पूरा साढ़े होर MLA भी इन्होंने ऑफर की इस करके असी लोगों दसदे पहला भी देखो ए कर रहे हैं तो उदो बाद ने हूँ आपे लोगों की कचहरी च हम वोटा च आप खड़े हैं लोगों ने फैसला कर देना तो इनू पता लग जूगा कि है तारी साहब तुम मिल जुल के गेम खेलते पे फटाफट जवाब दियो। बिल्कुल गलत गल है तो किसी की लड़ाई किसी की पढ़ाई कोई खरीद रहा है कोई बेच रहा है सूची नहीं पर पिछे इन क्वेश्चन भी जो पूछ रहे हैं कैप्टन साहब का क्वेश्चन है वो कैप्टन बारे जवाब दे रहे तुम बार बार क्वेश्चन पूछ रहे भी बादल सवाल बेरी झटका तो उधर लग रहा पर बेर ते वेड़े च गिर रहे गिरने गिर रहे देखो गल ये है सियासत एक ऐसी चीज हैगी है हो सकता है इन्होंने एक ऐसी वाइज गेम खेडी होवे जिहड़ी इन्हां नूं पुट्ठी पै गई होवे। देखो एक जिहड़ा संदोए दे पिंड दे विच लोकां ने मकाना लेके जाना रूड़ी दे उपर उहदी अर्थी फूकना और वह मोड़ भी मकान कहते उहदे सहुरे लेके जानी हैगी है जदों इस तरह के क्वेश्चन लोगों के उठने शुरू हो जाएंगे अपने आप एक पता लग जू भी जिहड़े खरीद रहे हैं उन्होंने भी झटका रिंपलमेटा प्लांट गेम है सारी है। सब तो पहला वेखो तुसी आप ये आम आदमी पार्टी की आवाज़ सुनते हो तो यह कहें जी अकाली दल तो कांग्रेस रले हुए हैं जदों अकाली दल के सफा चो आवाज़ आँदी है ये कहें ए बी टीम ने मैं समझ नहीं आती कैप्टन अमरिंदर सिंह पंजाब के हित लिए काम कर रहे हैं और जेडे ये आप दिया कमजोरिया जड़िया इन्ह दपदिया ने और उन्होंने जोड़ा इल्जाम बना के हमेशा दूषणबाजी कर रहे हैं दोनों पार्टियां साडा इस गल कोई भी संबंध नहीं है। पार्टी जिहड़ी आ कोई भी होवे ओह हमेशा ही चाहुंदी होवे होर स्ट्रेंथन होवे और इह अपने आप जिहड़ा जे कोई कैप्टन अमरिंदर सिंह दी विचार कांग्रेस दा विचार इन्हां नूं चंगा लग रहा होएगा तां ही आ रहे ने। ठीक है तरलोचन सिंह जी सवाल यह हैगा तरलोचन सिंह जदों पहलां MLA अस्तीफा दे रहे सीगे ओह पहलां जे मंजूर कर ले जांदे तां लोक सभा चोणां दे नाल ही जिमनी चोण आ जाणी सी बिल्कुल आ जाणी सी इस विच वी कोई कैप्टनशिप निभाई गई बिल्कुल निभाई गई बिल्कुल निभाई गई। देखो तुसीं खैरा साहब दी आपां गल कर लईए कदों तो हरपाल सिंह चीमा ने लिख के दिता है भी ये पार्टी तो अस्तीफा दे के यदि मैंबरशिप खत्म की जाए एक प्रभाव यह गया है भी जिहड़ा सैटिंग कर लूगा हुक्मराना नाल
ਤੇ ਉਹ ਕਿਤੇ ਨਾ ਕਿਤੇ ਫਾਇਦਾ ਲੈ ਜੂਗਾ। ਚਲੋ ਇਹ ਇਹ ਛੋਟੀਆਂ ਗੱਲਾਂ ਨੇ, ਮੈਂ ਕਹਿੰਦਾ ਲੈ ਲੈਣ ਫਾਇਦਾ, ਪਰ ਮੈਨੂੰ ਲੱਗਦਾ ਇਕਬਾਲ ਜੀ ਤੁਹਾਡੀ ਲੀਡਰਸ਼ਿਪ ਸ਼ਾਇਦ ਆਪਣੇ ਐਮ ਐਲ ਏ ਨੂੰ ਇਹ ਸਕੂਲਿੰਗ ਨਹੀਂ ਦੇ ਸਕੀ, ਇਹ ਅਹਿਸਾਸ ਨਹੀਂ ਕਰਾ ਸਕੀ ਵੀ ਅਮਰਜੀਤ ਸਿੰਘ ਸੰਦੋਆ ਕਿੰਨਾ ਵੱਡਾ ਲੀਡਰ ਬਣ ਗਿਆ, ਕਿੰਨਾ ਵੱਡਾ ਇਨਸਾਨ ਬਣ ਗਿਆ ਜਦੋਂ ਐਮ ਐਲ ਏ ਬਣ ਗਿਆ। ਦੇਖੋ ਮੈਂ ਫਿਰ ਯਾਦ ਕਰਾਵਾਂ, ਕੇ ਪੀ ਜੀ ਸਾਰਿਆਂ ਨੇ ਸ਼ਾਇਦ ਉਹਨਾਂ ਨੂੰ ਦੇਖਿਆ ਨਾ ਹੋਵੇ, ਮਨਜੀਤ ਸਿੰਘ ਬਿਲਾਸਪੁਰ, ਸਧਾਰਨ ਬੰਦਾ, ਦਲਿਤ ਪਰਿਵਾਰ ਦਾ ਮੁੰਡਾ, ਇਸੇ ਤਰ੍ਹਾਂ ਕੁਲਵੰਤ ਸਿੰਘ ਪੰਡੋਰੀ, ਜੈ ਕਿਸ਼ਨ ਰੋੜੀ, ਰੁਪਿੰਦਰ ਰੂਬੀ, ਮਤਲਬ ਇਹਨਾਂ ਲੋਕਾਂ ਨੂੰ ਪੋਲਿਸ਼ ਨਹੀਂ ਕਰ ਸਕੀ ਪਾਰਟੀ, ਸਮਝਾ ਨਹੀਂ ਸਕੀ ਕਿਤੇ ਇਹ ਲੋਕ ਜਿਹੜੀਆਂ ਬੁਰਾਈਆਂ ਨੇ ਪੰਜਾਬ ਦੀਆਂ ਉਹਦਾ ਝੰਡਾ ਚੱਕ ਕੇ ਪੰਜਾਬ 'ਚ ਜਾਂਦੇ। ਮੈਂ ਕਹਿੰਦਾ ਸਾਰੇ ਪੰਜਾਬ ਨੂੰ ਮੋਬਲਾਈਜ਼ ਕਰ ਸਕਦੇ। ਇੱਕ ਮੈਨੂੰ ਆਸ ਲੱਗੀ ਹੈ, ਜਦੋਂ ਨਾਜਰ ਸਿੰਘ ਮਨਸਾਹੀਆ ਗਏ ਸੀ ਕਾਂਗਰਸ 'ਚ ਅਤੇ ਲੋਕਾਂ ਨੇ ਸੋਸ਼ਲ ਮੀਡੀਏ 'ਤੇ ਉਹਨਾਂ ਵਿਰੁੱਧ ਝੰਡਾ ਚੱਕਿਆ ਸੀ, ਔਰ ਹੁਣ ਸੰਦੋਆ ਸਾਹਿਬ ਦੇ ਵਿਰੁੱਧ ਲੋਕ ਸੜਕਾਂ 'ਤੇ ਆ ਗਏ ਨੇ, ਮੈਂ ਕਿੰਨਾ ਚੰਗਾ ਸੰਕੇਤ ਹੈ। ਇਹ ਸੰਕੇਤ ਜਿਹੜਾ ਦਿੱਤਾ, ਮੈਨੂੰ ਲੱਗਦਾ ਜੇ ਕੋਈ ਕਿਸੇ ਦੇ ਦਿਮਾਗ 'ਚ ਬੇਈਮਾਨੀ ਹੋਵੇਗੀ ਵੀ, ਵੈਸੇ ਸ਼ਾਇਦ ਇਹ ਕਹਿੰਦੇ ਨਹੀਂ ਹੈਗੀ, ਹੁਣ ਅਸੀਂ ਬੜੇ ਸਾਫ਼ ਹੈ, ਜੇ ਕਿਸੇ ਐੱਮ ਐੱਲ ਏ ਦੇ ਦਿਮਾਗ 'ਚ ਇੱਦਾਂ ਦੀ ਕਿਤੇ ਗਲਤ ਗੱਲ ਹੋਊਗੀ, ਮੈਨੂੰ ਲੱਗਦਾ ਵੀ ਉਹਨੇ ਸਮਝ ਆ ਗਈ ਹੋਊਗੀ ਵੀ ਇਹ ਲੋਕਾਂ ਨਾਲ ਧਰੋ ਆ, ਹੁਣ ਨਾ ਜਾਈਏ। ਮੈਨੂੰ ਲੱਗਦਾ ਜਾਣਾ ਵੀ ਨਹੀਂ ਚਾਹੀਦਾ, ਔਰ ਪਾਰਟੀ ਨੂੰ ਨਿੱਠ ਬੈਠ ਕੇ ਇਹਦੇ 'ਤੇ ਦੋ ਦਿਨ, ਅਤੇ ਮੈਂ ਕਹਿੰਦਾ ਅੰਦਰੋਂ ਕੁੰਡੀ ਲਾ ਕੇ ਇਲੈਕਸ਼ਨਾਂ 'ਤੇ ਚੱਲਦੀਆਂ ਰਹਿਣੀਆਂ, ਭਗਵੰਤ ਮਾਨ ਹੋਰ ਸਿਆਣੇ ਲੀਡਰ ਨੇ ਬਹਿ ਕੇ ਦੱਸਣ ਵੀ ਅਸੀਂ ਆਪਣੇ ਆਪ ਨੂੰ ਵੇਚੀਏ ਨਾਲ, ਇਹ ਪੰਜਾਬ ਦੇ ਲੋਕਾਂ ਦੀ ਆਵਾਜ਼ ਬਣੀ ਹੈ। ਠੀਕ ਹੈ, ਫਟਾਫਟ ਇਕਬਾਲ ਸਿੰਘ, ਫਟਾਫਟ ਜਲਦੀ। ਹਾਂ, ਮੈਂ ਤਲੋਚਨ ਜੀ ਦੀ ਗੱਲ ਨਾਲ ਇਤਫਾਕ ਨਹੀਂ ਰੱਖਦਾ। ਦੇਖੋ ਇਹ ਪਾਰਟੀ ਹੈਗੀ, ਤੁਸੀਂ ਇਹ ਦੱਸੋ ਪੰਜਾਬ 'ਚ ਜਿਹੜੇ ਨਸ਼ਾ ਨੌਜਵਾਨ ਮਰ ਰਹੇ ਹੈ, ਕੀ ਕੋਈ ਮਾਂ ਬਾਪ ਚਾਹੂਗਾ ਮੇਰਾ ਬੱਚਾ ਨਸ਼ਾ ਲੱਗੇ? ਪਰ ਲੱਗ ਰਹੇ ਹੈ ਨਾ। ਇਸ ਕਰਕੇ ਜਦ ਮਾਂ ਬਾਪ ਆਪਣੇ ਬੱਚੇ ਨੂੰ ਨਹੀਂ ਰੋਕ ਪਾ ਰਿਹਾ, ਕੇਜਰੀਵਾਲ ਕਿਵੇਂ ਇਹਦੀ ਪਾਰਟੀ ਨੂੰ ਕਿਵੇਂ ਸੰਭਾਲ ਲੂਗਾ ਤੁਸੀਂ? ਇਹ ਤਾਂ ਹੁਣ ਆਪਾਂ ਨੂੰ ਆਪਣਾ ਕਰੈਕਟਰ ਬਣਾਉਣਾ ਪੈਣਾ ਨਾ। ਕੇਜਰੀਵਾਲ ਨੇ ਤੁਹਾਡੇ ਕੋਲ ਹਰ ਟਾਈਮ ਖੜਨਾ ਹੈਗਾ। ਕੇਜਰੀਵਾਲ, ਭਗਵੰਤ ਮਾਨ ਬੇਬਸ ਇਸ ਵਕਤ? ਬੇਬਸ ਨਹੀਂ, ਇਹ ਸਾਰਿਆਂ ਦਾ ਰਲਕਾ ਐਜ ਏ ਟੀਮ ਵਰਕ ਹੈਗਾ। ਇਹ ਸਭ ਨੂੰ ਇਕੱਠੇ ਹੋ ਕੇ ਲੜਾਈ ਲੜਨ ਦੀ ਲੋੜ ਹੈ। ਜੇ ਕੋਈ ਵਿਕਦਾ ਤਾਂ ਉਹਦਾ ਇੰਡੀਵਿਜੁਅਲ ਮੈਟਰ ਹੈ ਨਹੀਂ, ਇਹਨੂੰ ਪਾਰਟੀ ਨੂੰ ਬਦਨਾਮ ਕਰਨ ਨਾਲ ਨਾਲ ਕੋਈ ਕੁਛ ਨਹੀਂ ਬਣਨਾ ਹੈਗਾ। ਇਸ ਕਰਕੇ ਬੰਦਿਆਂ ਨੂੰ ਆਪਣਾ ਕਰੈਕਟਰ ਬਣਾਉਣੇ ਪੈਣੇ ਹੈਗੇ। ਇਸ ਕਰਕੇ ਇਹ ਚੀਜ਼ ਨਹੀਂ ਹੈਗੀ, ਐਂ ਤਾਂ ਫਿਰ ਪੰਜਾਬ ਦੇ ਨਸ਼ੇ ਦਾ ਦਮ ਨਹੀਂ ਤੁਹਾਡੇ ਦੇ ਵਿੱਚ, ਤੁਸੀਂ ਉਹਨਾਂ ਨੂੰ ਪਾਰਟੀ ਚੋਂ ਕੱਢ ਹੀ ਸਕੋ। ਵੱਡਾ ਪੜਾਕਾ ਪੈਣ ਵਾਲਾ, ਤੁਸੀਂ ਕੱਢ ਹੀ ਸਕੋ, ਤੁਸੀਂ ਪਾਰਟੀ ਚੋਂ ਕੱਢਦੇ। ਤੁਸੀਂ ਪਾਰਟੀ ਚੋਂ ਕਿਉਂ ਨਹੀਂ ਕੱਢੇ? ਨਵਜੋਤ ਸਿੱਧੂ ਨੂੰ ਕਿਉਂ ਰੱਖਿਆ ਪੰਜਾਬ ਤੋਂ ਬਾਹਰ? ਤੁਹਾਨੂੰ ਪਤਾ ਤੁਹਾਡਾ ਵੀ ਪੜਾਕਾ ਪੈਣ ਵਾਲਾ। ਰੁਕ ਜਾਓ, ਸਾਰੇ ਪੜਾਕੇ ਪੈਣੇ। ਉਡੀਕੋ ਉਡੀਕੋ, ਰਿਪਨ ਬੜਾ ਤੁਹਾਡਾ, ਉਡੀਕੋ ਤੁਸੀਂ ਤੁਹਾਡਾ, ਉਡੀਕੋ ਕਾਰਨ ਸਾਹਿਬ ਤੁਹਾਡਾ ਪ੍ਰੈਸ ਮੀਟ ਤੁਹਾਡਾ ਬਹੁਤ ਤਗੜਾ, ਉਡੀਕੋ ਸਰਕਾਰੀ ਕਰਨੇ ਵਾਲੀ ਹੈ ਤੁਹਾਡਾ ਬਹੁਤ ਤਗੜਾ, ਬਹੁਤ ਤਗੜਾ ਹੋ ਜੀ। ਆ ਮੰਗੇਰੀ ਲਾਲ ਦੇ ਪੰਜਾਬ ਚ ਕਿਉਂ ਨਹੀਂ ਲੱਗਦੇ ਨਵੀਂ ਧਿਰ ਦੇ ਪੈਰ? ਅਸੀਂ ਸਵਾਲ ਇਹ ਪੁੱਛਿਆ ਸੀਗਾ, ਅਸੀਂ ਸਵਾਲ ਬਹੁਤ ਸਾਰੇ ਕੀਤੇ ਹੈਗੇ ਆ। ਤਬਾਦਲੇ ਕੀ ਇਸ਼ਾਰਾ ਕਰ ਰਿਹਾ? ਐਲ ਓ ਪੀ ਤੇ ਅੱਖ ਹੈਗੀ ਆ ਸਰਾਂ ਦੀ, ਇਸ ਅੱਖ ਦੇ ਵਿਚਾਲੇ ਪੰਜਾਬ ਵਿੱਚ ਇੱਕ ਨਵੀਂ ਧਿਰ ਉਭਰਨ ਦੇ ਜਿਹੜੇ ਮੌਕੇ ਹੈ ਪੈਦਾ ਹੋ ਰਹੇ ਸੀਗੇ, ਉਹਨਾਂ ਮੌਕਿਆਂ ਦੇ ਵਿਚਾਲੇ ਇੱਕ ਝਟਕਾ ਲੱਗਿਆ ਹੈਗਾ। ਲੋਕ ਫਤਵਾ ਜਿਹੜਾ ਹੈਗਾ, ਲੋਕ ਫਤਵੇ ਨੂੰ ਧੋਖਾ ਮਿਲਿਆ ਹੈਗਾ। ਜਿਹੜੇ ਪ੍ਰਵਾਸੀ ਇੱਥੇ ਆਸਾਂ ਜਗਾ ਕੇ ਇਹਨਾਂ ਨੂੰ ਡਾਲਰ ਭੇਜਦੇ ਰਹੇ ਆ, ਉਹਨਾਂ ਨੂੰ ਵੀ ਧੋਖਾ ਮਿਲਿਆ ਹੈਗਾ। ਹੁਣ ਪ੍ਰਵਾਸੀਆਂ ਨੂੰ ਵੀ ਸੋਚਣਾ ਪਊਗਾ, ਅਤੇ ਜਿਹੜੇ ਇੱਥੇ ਵਸਦੇ ਪੰਜਾਬੀ ਉਹਨਾਂ ਨੂੰ ਵੀ ਸੋਚਣਾ ਪਵੇਗਾ। ਤੀਜਾ ਬਦਲ ਸਾਡੇ ਕੋਲ ਆਵੇਗਾ ਜਾਂ ਰਵਾਇਤੀ ਰਾਜਨੀਤੀ ਦੇ ਸਹਾਰੇ ਹੀ ਸਾਨੂੰ ਇਹਨਾਂ ਨੂੰ ਵੋਟਾਂ ਪਾਉਣੀਆਂ ਪੈਣਗੀਆਂ। ਬਹੁਤ ਕੁਝ ਸੋਚਣਾ ਪਵੇਗਾ, ਵੋਟ ਕਿਵੇਂ ਪਵੇਗੀ ਮਾਨਸਾ ਅਤੇ ਰੂਪਨਗਰ ਵਿੱਚ, ਇਹ ਦੇਖਣਾ ਹੋਵੇਗਾ ਕਿ ਮਾਨਸਾ ਅਤੇ ਰੂਪਨਗਰ ਦੇ ਲੋਕ ਫੈਸਲਾ ਕੀ ਕਰਦੇ ਆ। ਜਦੋਂ ਉਹਨਾਂ ਦੇ ਉੱਤੇ 22 ਇਲੈਕਸ਼ਨ ਜ਼ਿਮਨੀ ਚੋਣ ਮੜੀ ਜਾਂਦੀ ਹੈ, ਉਦੋਂ ਲੋਕ ਕੀ ਫੈਸਲਾ ਕਰਦੇ ਹੈਗੇ, ਉਦੋਂ ਵੀ ਦੇਖਣਾ ਪਵੇਗਾ। ਜ਼ਿਮਨੀ ਚੋਣ ਵੇਲੇ ਸ਼ਾਇਦ ਹਾਕਮ ਤੇਰੇ ਸੋਚ ਬਹਿੰਦੀ ਹੈ ਕਿ ਸੀਟ ਤਾਂ ਸਾਡੀ ਹੈਗੀ ਹੈ, ਪਤਾ ਨਹੀਂ ਇਹ ਸੀਟ ਕਿਹਨੂੰ ਜਾਵੇਗੀ। ਹੋਰ ਵੀ ਜ਼ਿਮਨੀ ਚੋਣਾਂ ਹੋਣਗੀਆਂ, ਉਦੋਂ ਪੰਜਾਬ ਫੈਸਲਾ ਕਰੇਗਾ ਅਸੀਂ ਕਿੱਥੇ ਜਾ ਕੇ ਖੜੇ ਹਾਂ। ਬਹੁਤ ਧੰਨਵਾਦ।